ਅੱਜ ਸਾਡੇ ਵਿੱਚ ਸ਼ਾਮਿਲ ਹਨ ਦੋ ਯੰਗ ਪੁਲਿਸ ਆਫੀਸਰਸ ਜਿਨ੍ਹਾਂ ਦੀ ਇਸ ਪ੍ਰੈਜ਼ੈਂਟ ਸਿਚੁਏਸ਼ਨ ਤੇ ਪਹੁੰਚਣ ਲਈ ਜਿੱਥੇ ਉਹ ਆਪਣੇ ਰਿਲੀਜੀਅਸ ਆਰਟੀਕਲਸ ਨੂੰ ਫ੍ਰੀਲੀ ਪਾ ਸਕਣ ਸਾਡੀ ਕਮਿਊਨਿਟੀ ਨੇ ਇੱਕ ਲੜਾਈ ਲੜੀ ਹੈ ਔਰ ਅੱਜ ਇਹ ਰਿਜ਼ਲਟ ਹੈ ਕਿ ਅੱਜ ਸਾਡੇ ਕੋਲ ਦੋ ਪ੍ਰਾਊਡ ਪੁਲਿਸ ਆਫੀਸਰਸ ਸਰਜੈਂਟ ਗੁਰਵਿੰਦਰ ਸਿੰਘ ਐਂਡ ਪੁਲਿਸ ਆਫੀਸਰ ਨਵਦੀਪ ਸਿੰਘ ਸਾਡੇ ਕੋਲ ਸ਼ਾਮਿਲ ਹਨ। ਤੁਹਾਡਾ ਬਹੁਤ ਬਹੁਤ ਸਵਾਗਤ ਹੈ। Thank you for having us. ਗੁਰਵਿੰਦਰ ਸਿੰਘ ਜੀ, ਤੁਹਾਨੂੰ ਕਿੰਨਾ ਚਿਰ ਹੋ ਗਿਆ NYPD ਜੁਆਇਨ ਕੀਤੇ? ਮੈਨੂੰ ਐਜ਼ ਅ ਪੁਲਿਸ ਆਫਸਰ ਮੈਨੂੰ 9 ਸਾਲ ਹੋ ਗਿਆ, ਲੇਕਿਨ NYPD ਦੇ ਨਾਲ ਮੇਰੇ ਕੋ ਟੋਟਲ 12 ਸਾਲ ਨੇ। 12 ਸਾਲ? ਹਾਂਜੀ। ਐਂਡ ਹਾਊ ਅਬਾਊਟ ਯੂ ਨਵਦੀਪ ਸਿੰਘ? ਮੈਨੂੰ ਜੀ NYPD ਨਾਲ 10 ਸਾਲ ਹੋ ਗਏ। ਜੁਆਇਨ ਐਜ਼ ਅ ਪੁਲਿਸ ਆਫਸਰ ਹਾਂਜੀ, ਪਰ 10 ਸਾਲ ਹੋ ਗਏ ਹਾਂਜੀ। ਅੱਛਾ ਜੀ, ਸਾਨੂੰ ਆਪਣੇ ਬਾਰੇ ਚ ਦੱਸੋ, ਤੁਸੀਂ ਵੇਅਰ ਵਰ ਯੂ ਬੋਰਨ? ਔਰ ਤੁਸੀਂ? ਅਸੀਂ ਪੰਜਾਬ ਤੋਂ ਬੋਰਨ ਹੋਇਆ ਤੇ ਮੈਂ 7th ਗ੍ਰੇਡ ਵਿੱਚ ਸੀ ਤੇ ਜਦੋਂ ਮੈਂ ਪੰਜਾਬ ਛੱਡ ਕੇ ਇੱਥੇ ਨਿਊਯਾਰਕ ਆਏ ਤੇ ਕੁਈਨਸ ਵਿੱਚ ਫੋਰੈਸਟ ਹਿਲਸ ਹਾਈ ਸਕੂਲ ਜੋ ਕਿ ਜਿੱਥੇ ਮੈਂ ਪੜ੍ਹਿਆ ਤੇ ਉਸ ਤੋਂ ਬਾਅਦ ਕਾਲਜ ਵਿੱਚ ਬਰਕਲੀ ਕਾਲਜ ਜੋ ਕਿ ਸਿਟੀ ਵਿੱਚ ਹੈ, ਉੱਥੇ ਮੈਂ ਬੈਚਲਰਸ ਕੀਤੀ ਬਿਜ਼ਨਸ 'ਚ ਤੇ ਉਸੇ ਟਾਈਮ ਮੈਂ ਕਾਲਜ ਟਾਈਮ ਤੋਂ ਹੀ ਮੈਂ NYPD ਨਾਲ ਕੰਮ ਕਰ ਰਿਹਾ ਤੇ ਉਸ ਤੋਂ ਬਾਅਦ ਹੀ ਮੈਂ right after college I joined NYPD as a police officer. Before I was a police cadet, so it was a good opportunity for me. I still live in Queens, so I work in Queens, I live in Queens, so it's good. So I'm very proud. And Navdeep Singh ji, ਤੁਸੀਂ? ਜੀ ਮੈਂ ਇੱਥੇ ਆਪਣੇ ਪੰਜਾਬ ਤੋਂ ਆਇਆ ਸੀਗਾ 8th ਗ੍ਰੇਡ ਵਿੱਚ ਤਾਂ ਇੱਥੇ ਕੁਈਨ ਐਕਚੁਅਲੀ LIC ਪੜ੍ਹਿਆ ਮੈਂ ਬ੍ਰਾਇੰਟ ਹਾਈ ਸਕੂਲ। ਉਸ ਤੋਂ ਬਾਅਦ ਮੈਂ ਗਿਆ ਸਫੋਕ ਕਮਿਊਨਿਟੀ ਕਾਲਜ ਫॉर 2 years ਐਂਡ ਉਸ ਤੋਂ ਬਾਅਦ 4 years ਬੈਚਲਰਸ ਫਰੋਮ ਸਟੋਨੀ ਬਰੁਕ ਯੂਨੀਵਰਸਿਟੀ ਫਰੋਮ ਲੌਂਗ ਆਈਲੈਂਡ। ਤਾਂ ਉਤੋਂ ਆਈ ਹੈਡ ਦ ਪ੍ਰੋਸੈਸ ਗੋਇੰਗ ਔਨ ਵਾਈਲ ਆਈ ਵਾਜ਼ ਇਨ ਕਾਲਜ। ਸੋ ਮੈਂ ਗ੍ਰੈਜੂਏਟ ਹੋਇਆ ਹਾਂ 2 ਹਫ਼ਤੇ ਬਾਅਦ ਮੈਂ NYPD ਜੁਆਇਨ ਕਰ ਲਈ ਬਿਕੋਜ਼ ਦ ਪ੍ਰੋਸੈਸ ਵਾਜ਼ ਆਲਰੇਡੀ ਦੇਅਰ ਵਿਦਿਨ 3 years. So 2 ਹਫ਼ਤੇ ਬਾਅਦ I was in NYPD and since then it's a good process in NYPD for 10 years. I'm sure. ਇਹ ਜਿਹੜਾ ਤੁਸੀਂ ਦੱਸ ਰਹੇ ਹੋ ਕਿ ਤੁਸੀਂ ਕਾਲਜ ਖਤਮ ਕਰਨ ਤੋਂ ਪਹਿਲਾਂ ਹੀ ਐਜ਼ ਕੈਡੇਟਸ ਜੁਆਇਨ ਕਰ ਲਿੱਤਾ, ਇਹ ਸਾਨੂੰ ਦੱਸੋਗੇ ਇਸ ਬਾਰੇ ਕੁਝ? ਸੋ ਪੁਲਿਸ cadets जो कि एक program है, it's a paid internship. Okay. So what happens is while you are in college, so the NYPD will offer you a paid internship for up to you need 45 credits, right, to become a police cadet, and then you must complete your bachelor's, and then you'll be the first in line to get hired by the NYPD as a police officer. Okay. Skipping everyone else because you're already in the police department. So ਇਦਾਂ ਹੁੰਦੀ ਹੈ ਕਿ ਕਾਲਜ ਵਿੱਚ ਤੁਹਾਨੂੰ ਤੁਸੀਂ ਉੱਤੇ 3 ਸਾਲ 2-3 ਸਾਲ ਤੁਸੀਂ ਕਰਦੇ ਆ, ਤੁਹਾਨੂੰ ਪੇਡ ਵੀ ਕਰਦੇ ਆ ਤੇ ਨਾਲੇ ਤੁਹਾਨੂੰ ਹਰ ਸਮੈਸਟਰ ਵਿੱਚ ਸਕਾਲਰਸ਼ਿਪ ਯਾਨੀ ਕਿ ਟਿਊਸ਼ਨ ਅਸਿਸਟੈਂਟ ਵੀ ਦਿੰਦੇ ਆ ਕਿ ਜੇ ਤੁਸੀਂ ਪਬਲਿਕ ਸਕੂਲ 'ਚ ਪੜ੍ਹਦੇ ਆ 2500 ਸਮੈਸਟਰ ਤੇ ਜੇ ਪ੍ਰਾਈਵੇਟ ਕਾਲਜ ਪੜ੍ਹਦੇ ਆ 5000 ਸਮੈਸਟਰ ਦਾ ਦਿੰਦੇ ਆ ਤੇ ਉੱਪਰੋਂ ਟੌਪ ਤੇ ਜੋ ਆਈ ਥਿੰਕ ਹੁਣ $17 ਪੇ ਆ ਉਹਨਾਂ ਦੀ ਉਹ ਵੀ ਕਰਦੇ ਨੇ। ਸੋ ਪਰ ਇਹਦਾ ਫਾਇਦਾ ਇਹ ਹੋ ਜਾਂਦਾ ਤੁਹਾਡਾ ਜਦੋਂ ਤੁਸੀਂ ਕਾਲਜ ਵਿੱਚ ਹੋ ਤੁਹਾਡਾ ਪ੍ਰੋਸੈਸ ਸਟਾਰਟ ਕਰ ਦਿੰਦੇ ਆ ਤੇ ਜਦੋਂ ਤੁਸੀਂ ਗ੍ਰੈਜੂਏਟ ਹੁੰਦੇ ਆ ਤੁਹਾਡੇ ਲਈ ਜੌਬ ਵੀ ਲਾਈਨਡ ਅਪ ਹੁੰਦੀ ਹੈ। ਸੋ ਬਹੁਤ ਵਧੀਆ ਪ੍ਰੋਸੈਸ ਹੈ ਜੋ ਕਿ ਆਪਣੇ ਸ਼ਾਇਦ ਉਹ ਕਾਲਜ ਸਟੂਡੈਂਟਸ ਆਪਣੇ ਪੰਜਾਬੀ ਸਿੱਖ ਹੁਣ ਜਿਹਨਾਂ ਨੂੰ ਨਹੀਂ ਪਤਾ ਤਾਂ ਅਸੀਂ ਉਹ ਪ੍ਰਮੋਟ ਕਰ ਰਹੇ ਹਾਂ ਇਸ ਟਾਈਮ ਆਪਣੇ ਐਲੀਸ 10 to 15 ਸਰਦਾਰ ਨੇ ਸਿੱਖ ਸਰਦਾਰ ਜੋ ਕਿ ਕੈਡੇਟ ਪ੍ਰੋਗਰਾਮਸ ਨੇ। ਸੋ ਆਈ ਵਾਸ ਵਨ ਆਫ ਦ ਓਰੀਜਨਲ ਵਨਸ ਤੇ ਹੁਣ ਆਪਾਂ ਦੇਖ ਰਹੇ ਹਾਂ ਕਿ ਹੌਲੀ ਹੌਲੀ everyone's learning. ਬੜੀ ਇੰਪੋਰਟੈਂਟ ਇਨਫੋਰਮੇਸ਼ਨ ਤੁਸੀਂ ਸ਼ੇਅਰ ਕੀਤੀ ਹੈ। ਇਹ ਸੋ ਹਾਊ ਡੂ ਯੂ ਕੁਆਲੀਫਾਈ ਫॉर ਦਿਸ ਪ੍ਰੋਗਰਾਮ? So you got to be in a 4-year college. So once you have 45 credits, actually you can apply earlier, but once you have 45 credits you can actually become a police cadet. 45 credits in anything, but you have to be in a 4-year college. Okay. So but once you get your bachelor's you'll be the first one to get hired by the NYPD as a police officer. ਤੁਸੀਂ ਵੀ ਇਸ ਪ੍ਰੋਗਰਾਮ ਦੇ ਥਰੂ? ਨਹੀਂ ਜੀ, ਮੈਂ ਨਹੀਂ ਸੀਗਾ ਮੈਂ ਆਪਣਾ ਪ੍ਰੋਸੈਸ ਜਦੋਂ ਮੈਂ ਕਾਲਜ ਜਦੋਂ ਸੀਗਾ ਤਾਂ ਮੈਨੂੰ ਸ਼ੌਂਕ ਸੀਗਾ ਕਿ ਪੁਲਿਸ ਅਫਸਰ ਬਣਨ ਦਾ ਜੀ। ਸੋ ਮੈਂ ਆਪਣਾ ਪ੍ਰੋਸੈਸ ਨਾਲ ਸ਼ੁਰੂ ਕਰ ਲਿਆ ਸੀਗਾ। ਸੋ ਮੈਂ ਪਹਿਲਾਂ ਦਾ ਟੈਸਟ ਦਿੱਤਾ। ਟੈਸਟ ਹੁੰਦਾ ਤੁਸੀਂ ਉਹ ਟੈਸਟ ਲਈ ਅਪਲਾਈ ਕਰਨਾ ਆ ਤਾਂ ਤੁਹਾਨੂੰ ਟੈਸਟ ਦੀ ਡੇਟ ਆ ਜਾਂਦੀ ਆ, ਫਿਰ ਤੁਸੀਂ ਟੈਸਟ ਦੇਤਾ ਪਹਿਲਾਂ ਰਿਟਨ ਟੈਸਟ ਹੁੰਦਾ ਆ
ਜਦੋਂ ਤੁਸੀਂ ਪਾਸ ਕਰ ਲੈਂਦੇ ਆ ਫਿਰ ਤੁਹਾਨੂੰ ਲੈਟਰ ਆਉਂਦੀ ਹੈ ਘਰੇ ਕਿ ਤੁਹਾਡਾ ਆ ਸਕੋਰ ਆਇਆ ਆ, ਫਿਰ ਲਿਸਟ ਨੰਬਰ ਬਣ ਜਾਂਦੀ ਹੈ ਇੱਕ, ਯੂ نو ਫਰਮ 1 to whatever the list number is, ਫਿਰ ਲਿਸਟ ਨੰਬਰ ਬਣ ਜਾਂਦੀ ਆ, ਇੱਕ ਐਗਜ਼ਾਮ ਨੰਬਰ ਮਿਲ ਜਾਂਦਾ ਆ। ਸੋ ਲਿਸਟ ਦੇ ਬਕਾਇਦਾ ਉਹ ਚੱਲਦੇ ਨੇ। ਜਦੋਂ ਫਿਰ ਤੁਹਾਡਾ ਅਗਲਾ ਹੁੰਦਾ ਆ ਫਿਜ਼ੀਕਲ ਐਗਜ਼ਾਮ, ਉਹ ਤੁਹਾਡਾ ਤੁਹਾਡਾ ਭੱਜਣ ਦਾ, ਪੁਸ਼ਅਪਸ ਕਰਨ ਦਾ, ਸਿਟਅਪਸ ਕਰਨ ਦਾ ਉਹ ਲੈਂਦੇ ਨੇ। ਜੇ ਤੁਸੀਂ ਉਹ ਪਾਸ ਕਰ ਲਿਆ ਫਿਰ ਉਹਦਾ ਅਗਲਾ ਸਟੈਪ ਹੈਗਾ ਆ ਤੁਹਾਡਾ ਡਰੱਗ ਟੈਸਟ। ਤੁਸੀਂ ਉਹ ਡਰੱਗ ਟੈਸਟ ਪਾਸ ਕਰੋਗੇ, ਉਸ ਤੋਂ ਅਗਲਾ ਸਟੈਪ ਹੁੰਦਾ ਆ ਸਾਈਕੋਲੋਜੀਕਲ, ਦੇ ਤੁਹਾਨੂੰ ਟੈਸਟ ਦਿੰਦੇ ਨੇ, ਤੁਹਾਨੂੰ ਮੀਟਿੰਗ ਕਰਦੇ ਨੇ ਕਿ ਤੁਹਾਡਾ ਸਾਰਾ ਕੁਝ ਠੀਕ ਆ, ਸਾਈਕੋਲੋਜੀਕਲ ਸਾਰਾ ਕੁਝ ਠੀਕ ਆ। ਉਹ ਪਾਸ ਹੋ ਗਿਆ ਫਿਰ ਤੁਹਾਡਾ ਐਂਡ ਤੇ ਇੱਕ ਹੋਰ ਫਿਰ ਮਿਨੀ ਮੈਡੀਕਲ ਹੁੰਦਾ, ਨਾਲ ਡਰੱਗ ਟੈਸਟ ਹੁੰਦਾ ਆ, ਬਿਕੋਜ਼ ਇਟ ਟੇਕਸ ਅ ਲੌਂਗ ਪ੍ਰੋਸੈਸ। ਹੁਣ ਤਾਂ ਸੌਖਾ ਹੋ ਗਿਆ, ਹੁਣ ਤਾਂ ਸਾਲ 1.5 ਸਾਲ 'ਚ ਵਾਰੀ ਆ ਜਾਂਦੀ ਆ, ਪਰ ਉਦੋਂ 4 ਸਾਲ ਲੱਗ ਜਾਂਦੇ ਸੀਗੇ ਵਾਰੀ ਹੁੰਦੇ ਆ। ਅਸੀਂ ਇਸ ਸਾਰੇ ਪ੍ਰੋਸੈਸ ਬਾਰੇ ਗੱਲ ਕਰਾਂਗੇ, ਬਟ ਉਹ ਡਿਟੇਲ ਵਿੱਚ ਗੱਲ ਕਰਾਂਗੇ। ਪਹਿਲਾਂ ਤੁਸੀਂ ਇਹ ਦੱਸੋ, ਇਹ ਜਿਹੜਾ ਟਰਬਨ ਬਣਨ ਦਾ ਹੱਕ ਹੈ, ਕਿਆ ਇਹ ਸ਼ੁਰੂ ਤੋਂ ਦਿੱਤਾ ਗਿਆ ਕਿ ਜਾਂ ਇਸ ਲਈ ਸਾਨੂੰ ਕੋਈ ਲੜਾਈ ਲੜਨੀ ਪਈ? ਨਹੀਂ, ਇਹ ਪ੍ਰੋਸੈਸ ਆਈ ਥਿੰਕ 2004 ਵਿੱਚ ਸ਼ੁਰੂ ਹੋਇਆ ਸੀ। ਉਸ ਟਾਈਮ ਇੱਕ ਟ੍ਰੈਫਿਕ ਏਜੰਸੀ ਜਿਸ ਨੇ NYPD ਨੂੰ ਸੂ ਕੀਤੀ ਸੀ, ਜਸਜੀਤ ਸਿੰਘ ਜੱਗੀ। ਹਾਂਜੀ, ਉਹਨਾਂ ਨੇ ਸੂ ਕੀਤੀ ਸੀ ਤੇ ਉਸ ਤੋਂ ਬਾਅਦ ਲੇਕਿਨ ਉਹ ਜੌਬ ਛੱਡ ਗਿਆ ਸੀਗੇ ਤੇ ਉਦੋਂ ਟ੍ਰੈਫਿਕ ਏਜੰਟ ਲਈ ਉਹਨਾਂ ਨੇ ਅਪਰੂਵ ਕਰਤਾ ਸੀਗਾ, ਲੇਕਿਨ ਉਹ ਜੌਬ ਛੱਡ ਗਿਆ ਸੀ। ਤੇ ਉਸ ਤੋਂ ਬਾਅਦ 2010 ਵਿੱਚ ਮੈਂ ਉਦੋਂ ਪੁਲਿਸ ਆਫਸਰ ਬਣਿਆ ਸੀ ਤੇ ਉਸ ਤੋਂ ਪਰ ਸਾਨੂੰ ਟੋਪੀ ਪਾਉਣੀ ਪੈਂਦੀ ਸੀ, ਪਟਕਾ ਬਣ ਕੇ ਉੱਪਰ ਟੋਪੀ ਪਾਉਣੀ ਪੈਂਦੀ ਸੀ। ਅੱਛਾ। ਤੇ 2016 ਵਿੱਚ ਅਸੀਂ ਰਲ ਕੇ ਸਾਰਿਆਂ ਨੇ 5-6 ਮੁੰਡਿਆਂ ਨੇ ਤੇ ਅਸੀਂ ਸਿੱਖ ਆਫਸਰ ਐਸੋਸੀਏਸ਼ਨ ਬਣਾਈ ਸੀ। ਅੱਛਾ ਜੀ। ਬਿਗਿਨਿੰਗ ਆਫ 2016 ਤੇ ਅਸੀਂ ਉਸ ਤੋਂ ਬਾਅਦ ਪ੍ਰੋਸੈਸ ਸ਼ੁਰੂ ਕੀਤਾ ਕਿ ਆਪਣੇ ਡਿਪਾਰਟਮੈਂਟ ਨਾਲ ਗੱਲ ਕਰੀਏ। ਉਸ ਟਾਈਮ ਕਮਿਸ਼ਨਰ ਬ੍ਰੈਟਨ ਸੀਗੇ, ਪੁਲਿਸ ਕਮਿਸ਼ਨਰ, ਤੇ ਉਹਨਾਂ ਨੇ ਇੱਕ ਟੀਮ ਬਣਾ ਕੇ ਉਹਨਾਂ ਨੇ ਸਾਨੂੰ ਕਿਹਾ ਕਿ ਤੁਸੀਂ ਪ੍ਰੈਜੈਂਟੇਸ਼ਨ ਕਰੋ ਕਿ ਕੀ ਹੈ, ਆਪਣੀ ਸਿੱਖੀ ਬਾਰੇ ਦੱਸੋ, ਆਪਣੇ ਟਰਮ ਬਾਰੇ ਦੱਸੋ ਅਤੇ ਬੀੜ ਬਾਰੇ ਦੱਸੋ। ਸੋ ਸਲੋਲੀ ਅਸੀਂ ਪ੍ਰੋਸੈਸ ਨੂੰ ਉਸਨੂੰ ਕੀਤਾ, ਪ੍ਰੈਜੈਂਟੇਸ਼ਨਸ ਕੀਤੀ, ਉਹਨਾਂ ਦੇ ਲਾਇਰਸ ਨਾਲ ਗੱਲ ਕੀਤੀ, ਇਕੁਅਲ ਇੰਪਲੋਇਮੈਂਟ ਆਪਰਚੁਨਿਟੀ ਨਾਲ ਗੱਲ ਕੀਤੀ ਕਿ ਚੈਲੰਜਸ ਕੀ ਨੇ, ਕਿਉਂਕਿ ਕਿਉਂਕਿ ਪਹਿਲੀ ਵਾਰ ਕੋਈ ਡਿਸਕਸ਼ਨ ਹੀ ਹੋ ਰਿਹਾ ਸੀ, ਕਿਉਂਕਿ ਵਿਦਿਨ ਦ ਡਿਪਾਰਟਮੈਂਟ, ਕਿਉਂਕਿ ਇੰਨੇ ਸਾਲ ਹੋ ਗਏ ਸੀਗੇ ਕੋਈ ਡਿਸਕਸ਼ਨ ਹੀ ਨਹੀਂ ਹੋਈ ਸੀਗਾ। ਸੋ ਐਟ ਲੀਸਟ ਸਾਨੂੰ ਇਹ ਹੋਪ ਸੀ ਕਿ ਡਿਸਕਸ਼ਨ ਹੋ ਰਿਹਾ ਹੈ, ਰਾਈਟ? ਸੋ ਵੀ ਸਲੋਲੀ ਸਟਾਰਟਡ ਟਾਕਿੰਗ ਐਂਡ so then, Commissioner Bratton resigned in the middle. I mean, he retired actually, right in the middle. And then it was Commissioner O'Neill. But before Commissioner Bratton left, he actually, did relay the message to Commissioner O'Neill saying that, we are working on this. And it was very, it was nice of him to actually, continue the conversation. So we still, Commissioner Burns, who was a legal commissioner at that time, we kept in contact with him, and he was very good to us. He kept talking to us about it, and we continued to talk to him. So in December of 2016, we were officially approved that Sikh officers will be allowed to wear the turban, and they won't have to wear the hat on top of the any kind of turban. So Commissioner O'Neill ने declare किया था। Commissioner O'Neill ने declare किया था। उस graduate Madison Square Garden ਵਿੱਚ graduation ਹੋਈ ਸੀ। ਉਸ ਤੋਂ ਬਾਅਦ ਜੋ ਕਿ ਬਹੁਤ ਪ੍ਰਾਊਡ ਮੂਮੈਂਟ ਸੀ ਸਾਡੇ ਲਈ ਵੀ ਤੇ ਪੂਰੀ ਆਪਣੀ ਕਮਿਊਨਿਟੀ ਵਾਸਤੇ। ਤੇ ਤੁਸੀਂ ਆਮ ਸੌਰੀ ਤੁਸੀਂ ਕਿਸ ਈਅਰ ਵਿੱਚ ਜੁਆਇਨ ਕੀਤੀ ਸੀ ਪੁਲਿਸ? ਸੋ ਮੈਂ ਸ਼ੁਰੂਆਤ ਟ੍ਰਾਂਜ਼ਿਟ ਚੋਂ ਕੀਤੀ, ਜੋ ਕਿ ਕਿਉਂਕਿ NYPD 3 ਹਿੱਸੇ 'ਚ ਡਿਵਾਈਡਡ ਹੈ। ਇੱਕ ਪੈਟਰੋਲ ਜੋ ਕਿ ਆਪਣੇ ਸਟਰੀਟਾਂ 'ਤੇ ਕੰਮ ਕਰਦੇ ਨੇ ਜੀ, ਦੂਸਰੀ ਹੈਗੀ ਹੈ ਟ੍ਰਾਂਜ਼ਿਟ ਜੋ ਕਿ ਟ੍ਰੇਨਾਂ 'ਚ ਕੰਮ ਕਰਦੇ ਨੇ, ਤੀਸਰੀ ਹੈਗੀ ਹਾਊਸਿੰਗ ਜੋ ਕਿ ਹਾਊਸਿੰਗ ਬਿਲਡਿੰਗਾਂ ਵਿੱਚ ਕੰਮ ਕਰਦੇ ਨੇ। ਸੋ ਮੈਂ ਸ਼ੁਰੂਆਤ ਕੀਤੀ ਟ੍ਰਾਂਜ਼ਿਟ ਵਿੱਚ। Which year was that? That was 2010. ਓਕੇ, ਜਦ ਤੁਸੀਂ ਜੁਆਇਨ ਹੀ ਕੀਤੀ ਤੇ ਸਭ ਤੋਂ ਪਹਿਲਾਂ ਕੰਮ ਇਹ ਕੀਤਾ ਕਿ ਇੱਕ ਸਿੱਖ ਆਫੀਸਰਸ ਐਸੋਸੀਏਸ਼ਨ ਬਣਾਈ? No, this was 2010. ਮੈਂ ਜੁਆਇਨ NYPD 2010 ਵਿੱਚ ਕੀਤੀ ਜੀ। ਉਸ ਤੋਂ ਬਾਅਦ ਅੱਛਾ, ਐਸੋਸੀਏਸ਼ਨ ਵਾਸ ਮੇਡ ਇਨ 2016। ਓਕੇ, ਸੋ ਠੀਕ ਹੈ ਜੀ। ਅਸੀਂ ਪਹਿਲਾਂ ਕਨਵਰਸੇਸ਼ਨ ਟਰਾਈ ਕੀਤੇ ਸੀਗੇ NYPD ਨਾਲ, ਲੇਕਿਨ ਉਹ ਸਕਸੈਸਫੁਲ ਨਹੀਂ ਹੋਏ ਸੀ ਤੇ ਕਿਉਂਕਿ ਉਹ ਪਾਲਿਸੀਜ਼ ਡਿਫਰੈਂਟ ਸੀਗੀਆਂ ਤੇ ਆਰਗੇਨਾਈਜੇਸ਼ਨ ਡਿਫਰੈਂਟ ਸੀ, ਸਾਰਾ ਕੁਝ ਡਿਫਰੈਂਟ ਸੀ। ਸੋ 2010 ਵਿੱਚ ਜੁਆਇਨ ਕਰਕੇ 2016 ਵਿੱਚ ਅਸੀਂ ਫਾਈਨਲੀ ਅਪਰੂਵਲ ਲਈ ਸੀਗੀ। ਆਈ ਅੰਡਰਸਟੈਂਡ ਕਿ ਇੱਕ ਹੋਰ ਕੇਸ ਸੀਗਾ ਅਮਰੀਕ ਸਿੰਘ ਰਾਠੌਰ ਜਿਹੜਾ ਬੜਾ ਪ੍ਰੋਮਿਨੈਂਟ ਹੋਇਆ ਸੀਗਾ, ਐਂਡ ਅਗੇਨ ਜਨਵਰੀ 2018 ਵਿੱਚ ਕੋਈ ਸੈਟਲਮੈਂਟ ਰੀਚ ਕੀਤੀ ਗਈ। ਸਾਨੂੰ ਦੱਸੋਗੇ ਕੀ ਸੀਗੀ ਉਹ ਸੈਟਲਮੈਂਟ?
ਉਹ ਸੈਟਲਮੈਂਟ ਸੀਗੀ ਇੱਕ ਮੁਸਲਿਮ ਆਫਸਰ ਸੁਸਾਇਟੀ ਦੇ ਇੱਕ ਆਫਸਰ ਸੀ ਆਫ ਸੁਸਾਇਟੀ he wanted to grow his beard longer and he actually did sue the NYPD and there was a settlement reached that ਕਿ ਉਹ ਆਪਣੀ beard grow ਕਰ ਸਕਦਾ ਹੈ ਜੀ ਤੇ ਇਹ ਮਿਸਕਨਸੈਪਸ਼ਨ ਇਹ ਵੀ ਸੀ ਕਿ ਜਦੋਂ ਇਹ ਅਪਰੂਵ ਹੋਈ ਸੀ ਪੱਗ ਰਾਈਟ ਉਦੋਂ ਇਹ ਵੀ ਪ੍ਰੂਵ ਹੋਇਆ ਸੀ ਕਿ ਜਿਹੜੀ ਆਪਣੀ ਦਾੜੀ ਹੈ ਉਹ ਤੁਸੀਂ ਲੰਬੀ ਰੱਖ ਸਕਦੇ ਆ ਲੇਕਿਨ ਮਿਸਕਨਸੈਪਸ਼ਨ ਇਹ ਸੀ ਕਿ ਸਾਰੇ ਕਹਿੰਦੇ ਕਿ 1 ਮਿਲੀਮੀਟਰ ਰੱਖ ਸਕਦੇ ਆ ਜਾਂ ਹਾਫ ਇੰਚ ਰੱਖ ਸਕਦੇ ਆ ਹਾਂਜੀ ਇਦਾਂ ਦੀ ਗੱਲ ਅਸੀਂ ਵੀ ਸੁਣੀ ਸੀਗੀ ਹਾਂਜੀ ਲੇਕਿਨ ਇਹ ਨਹੀਂ ਹੈਗਾ ਇਦਾਂ ਹੁੰਦੀ ਆ ਕਿ ਜਿਹੜੇ ਕਿ ਹੁਣ ਜੇ ਤੁਸੀਂ ਪੁਲਿਸ ਅਫਸਰ ਹੈ ਤੁਸੀਂ ਜਦੋਂ ਹਾਰਡ ਹੋਣ ਤੋਂ ਪਹਿਲਾਂ ਜਾਂ ਤੁਹਾਡੇ ਪ੍ਰੋਸੈਸ ਤੇ ਤੁਸੀਂ ਇਕੁਅਲ ਐਮਪਲੋਇਮੈਂਟ ਆਪਰਚੁਨਿਟੀ ਮਿਲਦੇ ਆ ਜੀ ਤੇ ਉਹ ਤੁਹਾਨੂੰ ਉਹ ਕਰਦੇ ਆ ਕਿ ਤੁਹਾਡੇ ਕੇਸ ਬਾਈ ਕੇਸ ਬੇਸਿਸ ਕਿ ਅਗਰ ਤੁਸੀਂ ਲੰਬੀ ਰੱਖਣੀ ਚਾਹੁੰਦੇ ਆ ਕਿ ਛੋਟੀ ਰੱਖਣੀ ਚਾਹੁੰਦੇ ਗੁਰਵਿੰਦਰ ਜੀ ਅਸੀਂ ਇੱਕ ਛੋਟੀ ਜਿਹੀ ਬ੍ਰੇਕ ਲਾਂਗੇ ਅਸੀਂ ਗੱਲ ਕਰਦੇ ਰਹਾਂਗੇ ਮਿਲਦੇ ਹਾਂ ਇੱਕ ਛੋਟੀ ਜਿਹੀ ਬ੍ਰੇਕ ਦੇ ਬਾਅਦ ਦ ਵੇ ਫਾਰਵਰਡ ਇਜ਼ ਤੁਹਾਡਾ ਫਿਰ ਸਵਾਗਤ ਹੈ ਅਸੀਂ ਗੱਲ ਕਰ ਰਹੇ ਹਾਂ ਸਰਜੈਂਟ ਗੁਰਵਿੰਦਰ ਸਿੰਘ ਐਂਡ ਪੁਲਿਸ ਅਫਸਰ ਨਵਦੀਪ ਸਿੰਘ ਨਾਲ ਅਸੀਂ ਵੀ ਇਹ ਗੱਲ ਇਸ ਇੰਪ੍ਰੈਸ਼ਨ ਵਿੱਚ ਸੀਗੇ ਕਿ ਰੈਗੂਲੇਸ਼ਨ ਇਹ ਆਈ ਹੈ ਕਿ ਟਰਬਨ ਬਣਨਾ ਅਲਾਉਡ ਹੈ ਬਟ ਪਹਿਲੇ ਇਹ ਸੀਗਾ ਕਿ 1 ਮਿਲੀਮੀਟਰ ਤੋਂ ਜ਼ਿਆਦਾ ਦਾੜੀ ਨਹੀਂ ਹੋ ਸਕਦੀ ਫਿਰ ਇਹ ਸੀਗਾ ਕਿ ਅੱਧੇ ਇੰਚ ਤੋਂ ਜ਼ਿਆਦਾ ਨਹੀਂ ਹੋ ਸਕਦੀ ਐਂਡ ਵੀ ਫੈਲਟ ਕਿ ਬਈ ਇਹ ਪੂਰੀ ਹਾਲੀ ਜਿੱਤ ਹੋਈ ਨਹੀਂ ਹੈ ਦ ਬੈਟਲ ਕੰਟੀਨਿਊਜ਼ ਬਟ ਤੁਸੀਂ ਦੱਸਿਓ ਕਿ ਇੱਦਾਂ ਨਹੀਂ ਹੈ ਨਹੀਂ ਜਦੋਂ ਮੈਂ ਸਮਝਾ ਰਿਹਾ ਸੀ ਕਿ ਸੋ ਜਦੋਂ ਤੁਸੀਂ ਹਾਇਰ ਹੁੰਦੇ ਆ ਜੀ ਤੁਹਾਨੂੰ ਐਪਲੀਕੇਸ਼ਨ ਭਰਨੀ ਪੈਂਦੀ ਹੈ ਕਿ ਅਸੀਂ ਇੱਕ ਰੀਜ਼ਨੇਬਲ ਅਕਾਮੋਡੇਸ਼ਨ ਲੈ ਰਹੇ ਹਾਂ ਕਿ ਆਪਣੇ ਰਿਲੀਜਨ ਵਾਸਤੇ ਸੋ ਉਹ ਤੁਸੀਂ ਆਪਣਾ ਫਾਰਮ ਫਿਲ ਕਰਕੇ ਤੁਸੀਂ ਦੱਸ ਸਕਦੇ ਆ ਕਿ ਅਸੀਂ ਪੂਰੀ ਦਾੜੀ ਰੱਖਣਾ ਚਾਹੁੰਦੇ ਹਾਂ ਅਸੀਂ ਕੱਟਣੀ ਨਹੀਂ ਚਾਹੁੰਦੇ ਤੇ ਉਹ ਤੁਹਾਡਾ ਅਪਰੂਵ ਕਰ ਦਿੰਦੇ ਮੇਰਾ ਆਪਣਾ ਖੁਦ ਦਾ ਫਰਸਟ ਕਜ਼ਨ ਜੋ ਕਿ ਉਹ ਵੀ ਟ੍ਰਾਂਜ਼ਿਟ ਕੰਮ ਕਰ ਰਿਹਾ ਉਹਨੂੰ 2 ਸਾਲ ਹੋ ਗਿਆ ਫੁੱਲ ਦਾੜੀ ਬੰਨ੍ਹ ਕੇ ਪੂਰੀ ਦਾੜੀ ਰੱਖ ਕੇ ਤੇ ਦਸਤਾਰ ਸਜਾ ਕੇ ਉਹ ਟ੍ਰੇਨਾਂ 'ਚ ਕੰਮ ਕਰਦਾ ਕੁਈਨਸ ਵਿੱਚ ਕਰਦਾ ਅੱਛਾ ਵੈਰੀ ਨਾਈਸ ਨਵਦੀਪ ਜੀ ਸਾਡੇ ਅਸੀਂ ਇੱਕ ਇਮੀਗ੍ਰੈਂਟ ਕਮਿਊਨਿਟੀ ਆ ਔਰ ਅਸੀਂ ਫੀਲ ਕਰਦੇ ਹਾਂ ਕਿ ਪਬਲਿਕ ਸਰਵਿਸਿਜ਼ ਵਿੱਚ ਸਾਡੇ ਕਮਿਊਨਿਟੀ ਮੈਂਬਰਸ ਜਾਣ ਤੇ ਉਹ ਬੜਾ ਹੈਲਪ ਕਰੇਗਾ ਕਮਿਊਨਿਟੀ ਨੂੰ ਐਟ ਅ ਲਾਰਜਰ ਸਕੇਲ ਤੁਸੀਂ ਦੱਸੋਗੇ ਤੁਸੀਂ ਕਿਉਂ ਪੁਲਿਸ ਵਿੱਚ ਜਾਣਾ ਚਾਹਿਆ ਸ਼ੋਰ ਦੇਖੋ ਜੀ ਇਹ ਸਾਡਾ ਮਿਸਕਨਸੈਪਸ਼ਨ ਆ ਪਰ ਜੌਬ ਬਹੁਤ ਵਧੀਆ ਆ ਇਹਦੇ ਬੈਨੀਫਿਟਸ ਬਹੁਤ ਵਧੀਆ ਨੇ ਜੀ ਜਿੱਦਾਂ ਹੁਣ I come from a well family. ਮੇਰੀ ਵੱਡੀ sister doctor ਆ my younger brother was a doctor so it's just a choice so ਮੈਂ ਚਾਹੁੰਦਾ ਸੀਗਾ ਕਿ ਮੈਂ ਕੁਝ ਪਬਲਿਕ ਸਰਵਿਸ ਦੀ ਕੁਛ ਕਰਾਂ ਪੁਲਿਸ ਅਫਸਰ ਬਣਾ ਮੇਰਾ ਸ਼ੌਂਕ ਸੀਗਾ ਸ਼ੁਰੂ ਤੋਂ ਸੋ ਮੈਂ ਬਣਿਆ ਐਂਡ ਮੈਨੂੰ ਅਜੇ ਤੱਕ ਕੋਈ ਪ੍ਰੋਬਲਮ ਨਹੀਂ ਇੱਥੇ ਐਜ਼ ਅ ਕਮਿਊਨਿਟੀ ਸੋ ਕੋਈ ਹੈਲਪ ਹੁੰਦੀ ਆ ਸਾਡੀਆਂ ਜਿੰਨੀਆਂ ਵੀ ਜੋਬਾਂ ਨੇ ਜਿਹੜੀਆਂ ਗਵਰਨਮੈਂਟ ਦੀਆਂ ਜੋਬਾਂ ਨੇ ਕੋਈ ਫੈਡਰਲ ਜੋਬ ਹੋ ਗਈ ਜਾਂ ਪੁਲਿਸ ਅਫਸਰ ਦੀ ਜੋਬ ਆ ਸਾਨੂੰ ਲੱਗਦਾ ਕਿ ਇਹਦੇ ਬੈਨੀਫਿਟ ਘੱਟ ਨੇ ਜਾਂ ਸਾਨੂੰ ਇਹਦੇ ਬਾਰੇ ਪੂਰੀ ਜਾਣਕਾਰੀ ਮਿਲੀ ਨਹੀਂ ਜਿੱਦਾਂ ਅਸੀਂ ਅਜੇ ਵੀ ਜਿੱਦਾਂ ਤੁਸੀਂ ਦੱਸਿਆ ਗੁਰਵਿੰਦਰ ਨੇ ਕਿ ਜਿਹੜੀ ਦਾੜੀ ਦੀ ਜਾਣਕਾਰੀ ਆ ਉਹ ਵੀ ਪੂਰੀ ਤਰ੍ਹਾਂ ਆਪਣੀ ਕਮਿਊਨਿਟੀ ਤੱਕ ਮਿਲੀ ਨਹੀਂ ਪਰ ਅਸੀਂ ਪੂਰੀ ਤਰ੍ਹਾਂ ਇਹਨੂੰ ਅਪਰੂਵ ਕਰਾ ਚੁੱਕੇ ਹਾਂ ਕਿ ਤੁਸੀਂ ਪੂਰੀ ਦਾੜੀ ਰੱਖ ਸਕਦੇ ਆ ਇਸੇ ਤਰ੍ਹਾਂ ਜਿਹੜੀ ਇਹਦੇ ਜੌਬ ਦੇ ਬੈਨੀਫਿਟਸ ਨੇ ਜਿੱਦਾਂ ਤੁਹਾਡੀ ਡੈਂਟਲ ਬੈਨੀਫਿਟ ਜਾਂ ਮੈਡੀਕੇਅਰ ਜਾਂ ਤੁਹਾਡੀ ਜਿਹੜੀ ਪੈਨਸ਼ਨ ਲੱਗਦੀ ਆ ਉਹ ਅਜੇ ਪੂਰੀ ਤਰ੍ਹਾਂ ਜਾਣਕਾਰੀ ਹੋਈ ਨਹੀਂ ਗਈ ਆਪਣੀ ਕਮਿਊਨਿਟੀ ਨੂੰ ਐਂਡ ਇਟਸ ਅ ਰੀਅਲੀ ਗੁੱਡ ਜੌਬ it's a good profession and ਜਿੱਦਾਂ ਕਿ ਆਪਣੀ ਹੁਣ ਜਿੱਦਾਂ ਇਸ ਲਈ ਆਪਾਂ ਇੱਥੇ ਆਏ ਹਾਂ ਆਪਣੀ ਕਮਿਊਨਿਟੀ ਨੂੰ ਜਾਣ ਲਈ ਕਿ ਆਪਾਂ ਇਹ ਜਿਹੜੀ ਜੌਬ ਆ ਇਹਦੇ ਬੈਨੀਫਿਟਸ ਬਹੁਤ ਵਧੀਆ ਨੇ ਐਂਡ ਜੋ ਤੁਹਾਡਾ ਜੀ ਕਰਦਾ ਹੈ ਦਿਸ ਇਜ਼ ਦ ਲੈਂਡ ਆਫ ਆਪਰਚੁਨਿਟੀ ਜੋ ਤੁਹਾਡਾ ਜੀ ਕਰਦਾ ਇਸ ਕੰਟਰੀ 'ਚ ਤੁਸੀਂ ਕਰ ਸਕਦੇ ਆ ਸੋ ਇਸੇ ਲਈ ਇਟਸ ਅ ਗੁੱਡ ਜੌਬ ਬਿਲਕੁਲ ਅਸੀਂ ਜਾਣਦੇ ਹਾਂ ਕਿ ਕੁਝ ਇਮੀਗ੍ਰੈਂਟ ਕਮਿਊਨਿਟੀਜ਼ ਜਿਵੇਂ ਆਇਰਿਸ਼ ਕਮਿਊਨਿਟੀਜ਼ ਸੀਗੀਆਂ ਜਦ ਉਹ ਇਸ ਕੰਟਰੀ ਵਿੱਚ ਨਵੇਂ ਆਏ ਤੇ ਉਹਨਾਂ ਨੇ ਦੇਅਰ ਪੈਥ ਟੂ ਮਿਡਲ ਕਲਾਸ ਵਾਸ ਥਰੂ ਪੁਲਿਸ ਸਰਵਿਸਿਜ਼ ਫਾਇਰ ਫਾਈਟਰ ਸਰਵਿਸਿਜ਼ ਉਹ ਸਭ ਉਹਨਾਂ ਨੇ ਕੀਤੀਆਂ ਔਰ ਸਾਡੇ ਤੁਹਾਨੂੰ ਬੁਲਾਉਣ ਦਾ ਇੱਕ ਮਕਸਦ ਹੈ ਕਿ ਤੁਸੀਂ ਸਾਡੇ ਨੌਜਵਾਨ ਪੀੜ੍ਹੀ ਨੂੰ ਦੱਸੋ ਕਿ ਇਹ ਇੱਕ ਕਿੰਨੀ ਅਟਰੈਕਟਿਵ ਫੀਲਡ ਹੈਗੀ ਹੈ ਔਰ ਇਸ ਦੇ ਵਿੱਚ ਜਾਣਾ ਸ਼ਾਇਦ ਇੰਨਾ ਔਖਾ ਨਹੀਂ ਜਿੰਨਾ ਉਹ ਫੀਲ ਕਰਦੇ ਹੋਣ ਕਿਉਂਕਿ ਉਹਨਾਂ ਨੂੰ ਇਨਫੋਰਮੇਸ਼ਨ ਨਹੀਂ ਹੈ ਉਹਨਾਂ ਨੂੰ ਇਸ ਚੀਜ਼ ਦਾ ਨੌਲੇਜ ਨਹੀਂ ਹੈ ਗੁਰਵਿੰਦਰ ਜੀ ਸਾਨੂੰ ਤੁਸੀਂ ਪੁਲਿਸ ਦੇ ਸਟਰਕਚਰ ਦੇ ਬਾਰੇ ਵਿੱਚ ਕੁਝ ਦੱਸੋ ਸਾਨੂੰ ਤੇ ਉਹ ਇੰਡੀਆ ਵਾਲਾ ਹਵਲਦਾਰ ਔਰ ਸਬ ਇੰਸਪੈਕਟਰ ਹੀ ਪਤਾ ਹੈ ਕੀ ਰੈਂਕਸ ਹੁੰਦੇ ਨੇ ਸੋ ਅਗਰ ਇੱਥੇ 2 ਤਰ੍ਹਾਂ ਦੀਆਂ ਜੌਬਾਂ ਨੇ NYPD ਇੱਕ ਸਿਵਿਲੀਅਨ ਰੈਂਕ ਹੋ ਜਾਂਦਾ ਇੱਕ ਯੂਨੀਫਾਰਮ ਰੈਂਕ ਹੋ ਜਾਂਦਾ ਜੋ ਅਸੀਂ ਉਹ ਯੂਨੀਫਾਰਮ ਰੈਂਕ ਨੇ ਸੋ ਉਹ ਜਿਹੜਾ ਯੂਨੀਫਾਰਮ ਰੈਂਕ ਹੈ ਉਹ ਸਟਾਰਟ ਹੁੰਦਾ ਹੈ ਪੁਲਿਸ ਅਫਸਰ ਤੋਂ ਓਕੇ ਤੇ ਤੁਸੀਂ ਪੁਲਿਸ ਅਫਸਰ ਪੁਲਿਸ ਅਫਸਰ ਬਣ ਕੇ ਤੁਸੀਂ
ਪਹਿਲੇ ਜੇ 3 ਸਾਲ ਬਾਅਦ ਜੇ NYP ਦੇ ਕੋਈ ਪ੍ਰੋਮੋਸ਼ਨਲ ਐਗਜ਼ਾਮ ਆਉਂਦਾ ਤੁਸੀਂ ਐਗਜ਼ਾਮ ਦੇ ਕੇ ਤੁਸੀਂ 5 ਸਾਲ ਬਾਅਦ ਸਰਜਨ ਬਣ ਸਕਦੇ ਹੋ, ਜੋ ਕਿ ਇਸ ਟਾਈਮ ਮੈਂ ਹਾਂ। ਤੇ ਉਸ ਤੋਂ ਨਵਦੀਪ ਸਿੰਘ ਜੀ ਨੇ ਦੱਸਿਆ ਕਿ ਪਹਿਲਾਂ ਸਭ ਤੋਂ ਪਹਿਲੇ ਇੱਕ ਐਗਜ਼ਾਮ ਹੈਗਾ, ਹਾਂਜੀ ਇਹ ਤੁਸੀਂ ਕਾਲਜ ਦੇ ਬਾਅਦ ਦਿੰਦੇ ਹੋ ਕਿ ਹਾਈ ਸਕੂਲ ਦੇ ਬਾਅਦ ਦੇ ਸਕਦੇ ਹੋ? ਤੁਸੀਂ 18 ਇਅਰਸ ਦੇ ਏਜ ਤੇ ਤੁਸੀਂ ਦੇ ਸਕਦੇ ਹੋ। ਓਕੇ, ਔਰ ਐਜੂਕੇਸ਼ਨਲ ਰਿਕੁਆਇਰਮੈਂਟ? ਐਜੂਕੇਸ਼ਨ ਰਿਕੁਆਇਰਮੈਂਟ ਤੁਹਾਨੂੰ ਓਬਵੀਅਸਲੀ ਤੁਹਾਨੂੰ 2 ਈਅਰ ਕਾਲਜ ਕਰਨਾ ਪੈਣਾ ਆ ਅੱਛਾ ਟੂ ਜੀ। ਗੈਟ ਹਾਇਰਡ, ਬਟ ਟੂ ਗਿਵ ਦ ਐਗਜ਼ਾਮ ਯੂ ਕੁਡ ਬੀ 18 ਇਅਰਸ ਓਲਡ। ਠੀਕ ਹੈ ਜੀ। ਪਰ ਉਸ ਤੋਂ ਬਾਅਦ ਤੁਸੀਂ ਜਾਂ 60 ਕ੍ਰੈਡਿਟ ਪੂਰੇ ਕਰੋ ਜਾਂ 2 ਸਾਲ ਦਾ ਕਾਲਜ ਪੂਰਾ ਕਰ ਲਓ, ਵਿਚ ਕਮਸ ਆਲਮੋਸਟ ਟੂ 60 ਕ੍ਰੈਡਿਟਸ, ਰਾਈਟ? ਅੱਛਾ ਸੋ ਜੀ। ਤੁਸੀਂ ਐਗਜ਼ਾਮ ਦੇ ਲਈ ਤੁਹਾਨੂੰ ਕੁਛ ਨਹੀਂ ਦੇਣਾ ਪੈਣਾ, ਕੋਈ ਐਗਜ਼ਾਮ ਕੋਈ ਯੂ ਹੈਵ ਟੂ ਬੀ ਇਨ ਕਾਲਜ, ਯੂ ਹੈਵ ਟੂ ਹੈਵ 60 ਕ੍ਰੈਡਿਟਸ। ਤੁਸੀਂ ਅੱਜ ਤੁਸੀਂ ਐਗਜ਼ਾਮ ਦੇ ਸਕਦੇ ਆ, ਕੋਈ ਜਾਣਾ। ਕਿਸ ਕਿਸਮ ਦਾ ਐਗਜ਼ਾਮ ਹੈਗਾ ਹੈ? ਇਹ ਜੀ ਐਂਟਰੀ ਲੈਵਲ ਐਗਜ਼ਾਮ ਆ ਜੀ। ਇਹਦੇ 100 ਕੁਐਸਚਨ ਹੁੰਦੇ ਨੇ ਜੀ। ਵਿਚ ਆ ਜਨਰਲ ਨੌਲੇਜ ਕੁਐਸਚਨਸ। ਤੋ ਉਹਦਾ ਐਗਜ਼ਾਮ ਹੁੰਦਾ ਆ। ਐਂਡ ਆਲਸੋ ਜੇ ਕਿਸੇ ਨੇ ਚਾਹੁੰਦਾ ਆ ਕੋਈ NYPD ਦੀ ਆਫ ਜਾ ਕੇ ਜਾਂ ਸਾਨੂੰ ਕੰਟੈਕਟ ਕਰਕੇ ਉਹਨਾਂ ਦਾ ਇੱਕ ਐਗਜ਼ਾਮਪਲ ਐਗਜ਼ਾਮ ਆ, ਜੀ। ਤੁਸੀਂ ਘਰੇ ਬਹਿ ਕੇ ਕਰ ਸਕਦੇ ਆ। ਠੀਕ ਹੈ। ਮੈਂ ਵੀ ਕੀਤਾ ਸ਼ੁਰੂ ਚ, ਠੀਕ ਹੈ। ਦੇਖਣ ਨੂੰ ਕਿਦਾਂ ਦਾ ਐਗਜ਼ਾਮ ਮਿਲਦਾ ਆ। ਉਹ ਇਸ ਜਸਟ ਪ੍ਰੈਕਟਿਸ ਐਗਜ਼ਾਮ, ਤੁਸੀਂ ਘਰੇ ਬਹਿ ਕੇ ਕਰ ਸਕਦੇ ਆ। ਸੋ ਯੂ ਗੈਟ ਦ ਜਨਰਲ ਨੌਲੇਜ ਕਿ ਕਿਦਾਂ ਦੇ ਕੁਐਸਚਨ ਹੋਣੇ ਨੇ। ਉਸ ਤੋਂ ਬਾਅਦ ਤੁਸੀਂ ਜਿਹੜਾ ਤੁਸੀਂ ਅਪਲਾਈ ਕਰ ਸਕਦੇ ਐਗਜ਼ਾਮ ਦੀ। ਅਗਰ ਸਾਡੇ ਬੱਚੇ ਉਹ ਐਗਜ਼ਾਮ ਦਾ ਸੈਂਪਲ ਵੇਖਣਾ ਚਾਹਣ, ਕੋਈ ਵੈਬਸਾਈਟ ਵਗੈਰਾ ਕੋਈ ਹੈਗੀ? ਹਾਂਜੀ NYPD ਰਿਕਰੂਟ ਤੇ ਉਹ ਸੈਂਪਲ ਹੈਗਾ ਆ ਅੱਛਾ, ਐਗਜ਼ਾਮ। NYPD ਰਿਕਰੂਟ ਤੇ ਅਗਰ ਉਹ ਜਾਣ ਤੇ ਉਹ ਜਿਹੜੇ 100 ਕੁਐਸਚਨਸ ਦਾ ਐਗਜ਼ਾਮ ਹੈ ਉਸ ਦਾ ਸੈਂਪਲ ਦੇਖ ਸਕਦੇ ਨੇ। ਅੱਛਾ, ਹਾਂਜੀ। ਫਿਰ ਉਸ ਤੋਂ ਬਾਅਦ ਤੁਸੀਂ ਐਗਜ਼ਾਮ ਦੱਸਿਆ ਪਹਿਲਾਂ ਐਗਜ਼ਾਮ ਇੱਕ ਕੁਆਲੀਫਾਈਂਗ ਐਗਜ਼ਾਮ ਹੈ, ਹਾਂਜੀ। ਐਸਾ ਨਹੀਂ ਹੈ ਕਿ ਕੋਈ ਮੈਰਿਟ ਲਿਸਟ ਬਣਨੀ ਹੈ ਨਹੀਂ ਜੀ, ਉਹ ਤੋਂ ਬਾਅਦ ਲਿਸਟ ਬਣਨੀ ਹੈ ਜਦੋਂ ਤੁਸੀਂ ਪਾਸ ਕਰ ਜਾਂਦੇ ਆ। ਠੀਕ ਹੈ ਜੀ। ਪਰ ਜਿੱਦਾਂ ਤਾਂ ਉਹ ਤੋਂ ਬਾਅਦ ਪਰ ਤੁਸੀਂ ਗੱਲ ਕਰ ਰਹੇ ਸੀ ਕਿ ਇਹਦਾ ਕੀ ਪ੍ਰੋਸੀਜਰ ਕੀ ਆ, ਤਾਂ ਯੂ ਡੋਨਟ ਹੈਵ ਟੂ ਬੀ ਇਨ ਕਾਲਜ। ਪਰ ਜਿਹੜਾ ਪ੍ਰੋਸੀਜਰ ਆ ਯੂਨੀਫਾਰਮ ਜਿੱਦਾਂ ਆਪਾਂ ਆ ਉਹਦੇ ਲਈ ਤੁਹਾਨੂੰ 60 ਕ੍ਰੈਡਿਟਸ ਐਂਡ ਯੂ ਹੈਵ ਟੂ ਬੀ ਅ ਸਿਟੀਜ਼ਨ, ਯੂਨਾਈਟਿਡ ਸਟੇਟ ਸਿਟੀਜ਼ਨ। ਅੱਛਾ ਜੀ, ਠੀਕ ਹੈ। ਹਾਂਜੀ, ਯੂਨੀਫਾਰਮ ਰੈਂਕਸ ਲਈ ਤੁਹਾਨੂੰ ਸਿਟੀਜ਼ਨਸ਼ਿਪ ਦੀ ਜ਼ਰੂਰਤ ਹੈ, ਲੇਕਿਨ ਜੋ ਸਿਵਿਲੀਅਨ ਰੈਂਕ ਮੈਂ ਪਹਿਲਾਂ ਦੱਸਿਆ ਨਾ ਉਹਦੇ ਵਿੱਚ ਵੀ ਬਹੁਤ ਜੌਬਾਂ ਨੇ, ਹੈ ਨਾ। ਉੱਥੇ ਉਹ ਤੁਹਾਨੂੰ ਸਮ ਆਫ ਦੈਮ ਜਿਵੇਂ ਕਿ ਟ੍ਰੈਫਿਕ ਏਜੰਟ ਹੋ ਗਿਆ ਜਾਂ ਉਹਦੇ ਲਈ ਤੁਹਾਨੂੰ ਸਿਰਫ ਗ੍ਰੀਨ ਕਾਰਡ ਦੀ ਜ਼ਰੂਰਤ ਹੈ। ਅੱਛਾ ਜੀ। ਲੇਕਿਨ ਅਗਰ ਤੁਸੀਂ ਯੂਨੀਫਾਰਮ 'ਚ ਆਉਣਾ ਚਾਹੁੰਦੇ ਹੋ ਤੁਹਾਨੂੰ ਲੇਕਿਨ ਮਿਸਕਨਸੈਪਸ਼ਨ ਇਹ ਵੀ ਹੈ ਕਿ ਹੁਣ ਕਿ ਸਾਨੂੰ ਕਾਲਜ ਦੇ ਕ੍ਰੈਡਿਟ ਚਾਹੀਦੇ ਨੇ ਟੈਸਟ ਵੇਲ, ਲੇਕਿਨ ਆਈ ਬਲੀਵ ਇਹਨਾਂ ਨੇ ਏਜ ਹੁਣ 17 ਕਰਤੀ ਆ ਟੈਸਟ ਦੇਣ ਦੀ। ਵੈਰੀ ਨਾਈਸ। ਸੋ ਟੈਸਟ ਤੁਸੀਂ 17 ਤੇ ਦੇ ਕੇ 21 ਤੱਕ ਤੁਸੀਂ ਵੇਟ ਕਰ ਲਓ, ਕਿਉਂਕਿ ਹੁਣ ਅਗਰ ਤੁਸੀਂ ਕਾਲਜ ਸ਼ੁਰੂ ਕੀਤਾ ਹੈ ਨਾ 18 ਤੇ 3 ਸਾਲ 'ਚ ਤੁਸੀਂ ਆਪਣੇ ਤੁਹਾਡੇ ਸਰਟੀਫਿਕੇਟ ਹੋਣੇ ਚਾਹੀਦੇ ਨੇ, ਰਾਈਟ? ਸੋ ਤੁਸੀਂ 21 ਸਾਲਾਂ ਦੇ ਵਿੱਚ ਤੇ NYPD ਜੁਆਇਨ ਕਰ ਸਕਦੇ ਆ। ਤੇ ਇਹ ਸਾਰੇ ਅਸੀਂ ਹਮੇਸ਼ਾ ਕਹਿੰਦੇ ਆ ਜਿਹੜੇ ਵੀ ਸਾਨੂੰ ਯੰਗਸਟਰ ਮਿਲਦੇ ਨੇ, ਭਾਵੇਂ ਤੁਸੀਂ ਇਹ ਪ੍ਰੋਫੈਸ਼ਨ ਨਹੀਂ ਜਾਣਾ ਚਾਹੁੰਦੇ, ਰਾਈਟ, ਟੈਸਟ ਦੇ ਦਿਓ, ਕਿਉਂਕਿ ਯੂ ਨੈਵਰ ਨੋ, ਹੈ ਨਾ, ਕਿ ਡਿਪੈਂਡਿੰਗ ਔਨ ਇਕਨੋਮੀ, ਡਿਪੈਂਡਿੰਗ ਔਨ ਲੋਟ ਆਫ ਥਿੰਗਸ, ਐਨੀਥਿੰਗ ਕੈਨ ਚੇਂਜ। ਕਿ ਇਹ ਆ ਕਿ ਤੁਹਾਡਾ ਇਹ ਬੈਕਅਪ ਪਲਾਨ ਵੀ ਰੱਖ ਲਓ, ਹੈ ਨਾ। ਔਰ ਉਹ ਟੈਸਟ ਦੇ ਕੇ ਤੁਸੀਂ ਦੱਸਿਆ ਕਿ ਅਗਰ ਉਹ ਕਾਲਜ ਜਾਂਦੇ ਹੋ ਤੁਸੀਂ ਤੇ ਜਿਹੜੀ ਫੋਰਸ ਹੈ ਪੁਲਿਸ ਫੋਰਸ ਉਹ ਤੁਹਾਡੀ ਟਿਊਸ਼ਨ ਵੀ ਪੇ ਕਰਦੀ ਹੈ ਤੁਹਾਡੀ? ਅਗਰ ਤੁਸੀਂ ਐਕਸਕਿਊਜ਼ ਮੀ, ਅਗਰ ਤੁਸੀਂ ਕੈਡੇਟ ਪ੍ਰੋਗਰਾਮ 'ਚ ਹੈ ਨਾ, ਸੋ ਅੱਛਾ, ਜਦੋਂ ਉਹ ਟੈਸਟ ਸੈਪਰੇਟ ਹੈ, ਇਹ ਪ੍ਰੋਗਰਾਮ ਲਈ ਐਗਜ਼ਾਮ ਦੀ ਲੋੜ ਨਹੀਂ। ਅਗਰ ਕਿਸੇ ਨੇ ਮੋਰ ਇਨਫੋਰਮੇਸ਼ਨ ਚਾਹੀਦੀ ਆ, ਪੁਲਿਸ ਕੈਡੇਟ ਕੋਰ, ਇਹ ਅਫੀਸ਼ੀਅਲ ਨਾਂ ਹੈ ਇਸ ਪ੍ਰੋਗਰਾਮ ਦਾ, ਪੁਲਿਸ ਕੈਡੇਟ ਕੋਰ। ਤੁਸੀਂ ਇਹਨਾਂ ਦੀ ਇਹਨਾਂ ਦੀ ਤੁਸੀਂ ਵੈਬਸਾਈਟ 'ਤੇ ਜਾ ਸਕਦੇ ਆ, ਤੇ ਆਲਮੋਸਟ ਐਵਰੀ 2 ਵੀਕਸ ਇਹਨਾਂ ਦੀ ਓਰੀਐਂਟੇਸ਼ਨ ਹੁੰਦੀ ਹੈ, ਤੁਹਾਨੂੰ ਸਮਝਾਉਂਦੇ ਆ ਪ੍ਰੋਗਰਾਮ ਦੀ ਓਰੀਐਂਟੇਸ਼ਨ। ਪੁਲਿਸ ਅਕੈਡਮੀ ਵਿੱਚ, ਜੋ ਕਿ 20 ਸਟਰੀਟ ਤੇ ਕਾਲਜ ਪੁਆਇੰਟ ਤੇ ਆ, ਕਾਲਜ ਪੁਆਇੰਟ ਤੇ ਉੱਥੇ ਹੁੰਦੀ ਹੈ। ਤੇ ਉੱਥੇ ਮਿਲੋ ਜੋ ਕਿ ਆਪਣੇ ਸਿੱਖ ਸਰਦਾਰ ਜੋ ਉਸ ਆਫਿਸ 'ਚ ਵੀ ਕੰਮ ਕਰਦੇ ਉਹਨਾਂ ਨੂੰ ਵੀ ਮਿਲੋ, ਤੇ ਆਪਣੇ ਲੇਡੀ ਕੁੜੀਆਂ ਵੀ ਆ ਜੋ ਉਸ ਪ੍ਰੋਗਰਾਮ ਵਿੱਚ ਨੇ। ਸੋ ਇਟਸ ਵੈਰੀ ਗੁੱਡ। ਤੇ ਪਰ ਇਹਦਾ ਹੁਣ ਜੇ ਤੁਸੀਂ ਰੈਗੂਲਰ ਐਗਜ਼ਾਮ ਦਿੱਤਾ 70 ਤੇ ਐਗਜ਼ਾਮ ਦਿੱਤਾ ਹੈ ਨਾ, ਤੇ ਤੁਸੀਂ ਹੁਣ 18, 19, 20, 21 ਤੁਸੀਂ ਆਪਣੇ ਕਾਲਜ ਫਿਨਿਸ਼ ਕਰੋ, ਤੇ ਉਸੇ ਟਾਈਮ ਤੁਹਾਡਾ ਪ੍ਰੋਸੈਸ ਵੀ ਸਟਾਰਟ ਹੋ ਰਿਹਾ। ਉਹ ਉਹਨਾਂ ਨੇ ਤੁਹਾਨੂੰ ਘਰ 'ਚ ਮੇਲ ਭੇਜ ਦੇਣੀ ਹੈ ਕਿ ਆਹ ਸਾਨੂੰ ਚਾਹੀਦਾ ਆ, ਤੁਸੀਂ ਹੁਣ ਆਪਣਾ ਮੈਡੀਕਲ ਕੰਪਲੀਟ ਕਰ ਲਓ, ਹੁਣ ਤੁਸੀਂ ਆਪਣਾ ਫਿਜ਼ੀਕਲ ਕੰਪਲੀਟ ਕਰ ਲਓ, ਹੁਣ ਤੁਸੀਂ ਆਪਣਾ ਸਾਈਕੋਲੋਜੀਕਲ ਕੰਪਲੀਟ ਕਰ ਲਓ, ਤੇ ਹੁਣ ਆਪਣਾ ਡਰਗ ਟੈਸਟ ਕੰਪਲੀਟ ਕਰ ਲਓ। ਸੋ ਜਦੋਂ ਤੁਹਾਡੀ at least when you're 21, now you're ready to get hired. And is there an obligation that you have to join? No. You can anytime you can say no. Okay. So that's the benefit. Like that's why I always tell my friends, my family, take the test. There's no harm. There's no harm in taking the test. There's no reason not to. Right. I'll give you a quick example. ਜਿੱਦਾਂ ਮੇਰਾ ਸੀਗਾ, ਸੋ ਜਿਹੜਾ ਤੁਸੀਂ ਟੈਸਟ ਲੈਂਦੇ ਨੇ ਉਹ 4 ਸਾਲ ਤੁਹਾਡਾ ਐਕਸਪਾਇਰ ਨਹੀਂ ਹੋਣਾ, right? I'm right, 4 years, right? ਸੋ 4 ਸਾਲ ਐਕਸਪਾਇਰ ਨਹੀਂ ਹੋਣਾ। ਜਿੱਦਾਂ ਮੇਰਾ ਸੀਗਾ, ਮੈਂ ਆਪਣਾ ਟੈਸਟ ਮੈਂ 1 ਸਾਲ ਹੋਰ ਤੇ ਕਰ ਲਿਆ ਸੀਗਾ, ਬਿਕੋਜ਼ ਮੈਂ ਸਿਰਫ ਕਾਲਜ ਆਣ ਡਿਆ ਸੀਗਾ। ਆਈ ਵਾਂਟਡ ਟੂ ਕੰਪਲੀਟ ਮਾਈ ਬੈਚਲਰਸ, ਮਾਈ 4 years। ਸੋ ਉਧਰੋਂ ਮੈਨੂੰ NYPD ਚਿੱਠੀ ਆ ਗਈ ਸੀ ਕਿ ਯੂ ਆਰ ਰੈਡੀ ਟੂ ਬੀ ਹਾਇਰਡ।
ਸੋ ਮੈਂ ਇਹਨਾਂ ਨੂੰ ਕਿਹਾ ਸੀ ਕਿ ਨਹੀਂ ਮੈਂ ਆਪਣਾ ਕਾਲਜ ਕੰਪਲੀਟ ਕਰ ਰਿਹਾ ਆ ਯੂ ਓਨਲੀ ਨੀਡ 60 ਕ੍ਰੈਡਿਟਸ ਬਟ ਆਈ ਵਾਂਟਡ ਅ 4-year ਡਿਗਰੀ ਸੋ ਮੈਂ ਕਿਹਾ ਕਿ ਮੇਰਾ ਇੱਕ ਸਾਲ ਹੋਰ ਰਹਿੰਦਾ ਆ ਤੇ ਮੇਰਾ ਅਜੇ ਟੈਸਟ ਐਕਸਪ੍ਰੈਸ਼ਨ ਹੈਗੀ ਸੀਗੀ ਅਜੇ ਸੋ ਮੈਂ ਉਹਨਾਂ ਨੂੰ ਕਿਹਾ ਕਿ ਮੈਂ ਇੱਕ ਸਾਲ ਹੋਰ ਅਜੇ ਰਹਿਣਾ ਚਾਹੁੰਦਾ ਆ ਕਾਲਜ ਕੰਪਲੀਟ ਕਰਨ ਡਿਆ ਆ ਦੇ ਸੈਡ ਨੋ ਪ੍ਰੋਬਲਮ ਯੂ ਹੈਵ ਟਾਈਮ ਇੱਕ ਸਾਲ ਬਾਅਦ ਸਾਨੂੰ ਕੰਟੈਕਟ ਕਰੀ ਤਾਂ ਉਦੋਂ ਬਾਅਦ ਤੇਰਾ ਫਿਰ ਆਪਣਾ ਤੇਰਾ ਪ੍ਰੋਸੈਸ ਖਤਮ ਹੋਇਆ ਆ ਉੱਥੋਂ ਫਿਰ ਸ਼ੁਰੂ ਕਰ ਦਾਂਗੇ ਸੋ ਯੂ ਹੈਵ ਦ 4 years you have the opportunity to think about it go with the process you want to do it fine you don't want to do it you can always tell them listen I don't want to do it I was hired for a New Jersey state trooper Okay. And I did all the process, did everything, but I told them I don't want to come. It's a different state, circumstances. They said no problem. So you have that, advantage or whatever you want to do. If you have something else going in your life, you have that. ਇਹ ਤੇ ਬੜੀ ਇੰਪੋਰਟੈਂਟ ਗੱਲ ਇਹਨਾਂ ਨੇ ਦੱਸੀ ਹੈ ਐਂਡ ਆਈ ਥਿੰਕ ਇਟਸ ਅ ਨੋ ਬ੍ਰੇਨਰ ਤੁਸੀਂ ਕਾਲਜ ਜੁਆਇਨ ਕਰਦੇ ਹੋ ਇੱਕ ਐਗਜ਼ਾਮ ਦਿਓ ਔਰ ਉਸ ਤੋਂ ਬਾਅਦ ਜੋ ਤੁਸੀਂ ਆਪਣਾ ਰੈਗੂਲਰ ਚੀਜ਼ਾਂ ਕਰਦੇ ਜਾ ਰਹੇ ਹੋ ਯੂਰ ਆਪਸ਼ਨਸ ਆਰ ਓਪਨ ਕਾਲਜ ਖਤਮ ਕਰਨ ਦੇ ਬਾਅਦ ਤੁਸੀਂ ਇਫ ਯੂ ਵਾਂਟ you join the service if you don't you can go anywhere right ਇਸ ਐਗਜ਼ਾਮ ਦੇ ਬਾਅਦ ਉਹ ਜਿਹੜੇ 4 ਸਾਲ ਹਨ ਉਸ ਦੇ ਵਿੱਚ ਹੋਰ ਕੋਈ qualify other than your 60 credits कोई ਹੋਰ tests या कुछ ऐसी चीज़ हैगी है और just by finishing the credits you're automatically taken into service ਤੁਸੀਂ ਕਿਸੇ ਵੀ ਕੋਰਸ ਤੁਸੀਂ ਕੋਈ ਵੀ ਤੁਸੀਂ ਪਿਕ ਕਰ ਸਕਦੇ ਆ political science arts any major any subject there's no requirement that you have to do criminal justice or something like that a lot of people do criminal justice from John Jay it helps it's part of the your job kind of helps you prepare but you can do bachelor's of science anything you want as a major but the requirements are 60 credits and has to be a citizen but to the day to be hired ਅਸੀਂ ਗੱਲ ਜਾਰੀ ਰੱਖਾਂਗੇ ਇੱਕ ਛੋਟੀ ਜਿਹੀ ਬ੍ਰੇਕ ਦੇ ਬਾਅਦ ਦ ਵੇ ਫਾਰਵਰਡ ਵਿੱਚ ਤੁਹਾਡਾ ਫਿਰ ਸਵਾਗਤ ਹੈ ਗੁਰਵਿੰਦਰ ਸਿੰਘ ਜੀ ਅਸੀਂ ਪਹਿਲੇ ਗੱਲ ਸ਼ੁਰੂ ਕੀਤੀ ਸੀ ਤੁਸੀਂ ਸਾਨੂੰ ਦੱਸੋ ਕਿ ਕੀ ਰੈਂਕਸ ਹੁੰਦੇ ਨੇ ਇੱਥੇ ਪੁਲਿਸ ਦੇ ਸੋ ਪਹਿਲਾਂ ਤੁਸੀਂ ਸਟਾਰਟ ਆਫ ਕਰਦੇ ਹੋ ਪੁਲਿਸ ਆਫਸਰ ਤੋਂ ਉਸ ਤੋਂ ਬਾਅਦ ਤੁਸੀਂ ਐਗਜ਼ਾਮ ਦੇ ਕੇ ਅਗਰ ਤੁਹਾਡੇ ਰਾਈਟ ਟਾਈਮ ਤੇ ਐਗਜ਼ਾਮ ਆ ਗਿਆ ਤਾਂ 5 ਸਾਲ ਬਾਅਦ ਸਰਜਨ ਬਣ ਸਕਦੇ ਆ ਜੀ ਤੇ ਉਸ ਤੋਂ ਬਾਅਦ ਇੱਕ ਵਾਰ ਹੋਰ ਐਗਜ਼ਾਮ ਆਉਂਦਾ ਉਸ ਤੋਂ ਬਾਅਦ ਤੁਸੀਂ ਲੈਫਟੀਨੈਂਟ ਬਣ ਸਕਦੇ ਆ ਉਹ ਵਾਈਟ ਸ਼ਰਟਸ ਪਾਉਂਦੇ ਨੇ ਤੇ ਉਸ ਤੋਂ ਬਾਅਦ ਆਪਣੇ ਕੈਪਟਨ ਬਣ ਸਕਦੇ ਆ ਉਹ ਵੀ ਇੱਕ ਟੈਸਟ ਹੈ ਲੇਕਿਨ ਉਸ ਤੋਂ ਬਾਅਦ ਜਿੰਨੇ ਵੀ ਰੈਂਕ ਆਉਂਦੇ ਨੇ ਉਹ ਡਿਸਕ੍ਰੈਸ਼ਨਰੀ ਪ੍ਰਮੋਸ਼ਨਸ ਹੁੰਦੀਆਂ ਨਾ ਉਹਦਾ ਮਤਲਬ ਕਿ ਤੁਹਾਡੀ ਪਰਫਾਰਮੈਂਸ ਤੇ ਡਿਪੈਂਡ ਕਰਕੇ ਕਿਉਂਕਿ ਉਸ ਟਾਈਮ ਤੁਸੀਂ ਜਿੱਦਾਂ ਕਹਿੰਦੇ ਥਾਣਾ ਇੰਚਾਰਜ ਹੋ ਜਾਂਦੇ ਆ ਜੀ ਉਹ ਕੈਪਟਨ ਦੀ ਰੈਂਕ ਤੇ ਉਸ ਤੋਂ ਬਾਅਦ ਤੁਹਾਡੀ ਡਿਸਕ੍ਰੈਸ਼ਨਰੀ ਪਰਮਿਸ਼ਨ ਹੁੰਦੀ ਆ ਉਸ ਤੋਂ ਬਾਅਦ ਡੈਪਟੀ ਇੰਸਪੈਕਟਰ ਡੈਪਟੀ ਚੀਫ ਅਸਿਸਟੈਂਟ ਚੀਫ 3 ਸਟਾਰ ਚੀਫ ਸੋ ਉਸ ਤੋਂ ਬਾਅਦ 4 ਸਟਾਰ ਚੀਫ ਜੋ ਕਿ ਚੀਫ ਆਫ ਡਿਪਾਰਟਮੈਂਟ ਹੈ ਉਹ ਹਾਈਐਸਟ यूनिफॉर्म रैंक है तो जो पुलिस कमिश्नर है जो कि 5 स्टार है तो लेकिन वो सिविलियन रैंक आ जाता सो साढ़े ते सब तो हाईएस्ट 4 स्टार जिन्हें दे लगे होंगे सब तो हाईएस्ट रैंक हो जाता ठीक है जी हाँ जी तो लेकिन साढ़े सिख जो कि हाईएस्ट रैंक NYPD वो लिeutenant है इस टाइम जो कि अपने सब तो पहला अपने सिख से ਸੰਧੂ ਲੈਫਟੀਨੈਂਟ ਸੰਧੂ ਜੋ ਕਿ 1 ਪੁਲਿਸ ਪਲਾਜ਼ਾ ਵਿੱਚ ਕੰਮ ਕਰਦੇ ਨੇ ਤੇ ਹੁਣ ਆਪਣੇ ਆਲਸੋ ਇੱਕ ਫੀਮੇਲ ਆਪਣੇ ਕੁੜੀ ਆਪਣੇ ਪੰਜਾਬੀ ਕੁੜੀ ਜੋ ਕਿ ਆਲਸੋ ਲੈਫਟੀਨੈਂਟ ਬਣੀ ਹੈ ਅੱਛਾ ਪ੍ਰਤਿਮਾ ਜੋ ਕਿ ਬ੍ਰੌਂਕਸ ਵਿੱਚ ਕੰਮ ਕਰਦੀ ਹੈ ਸੋ ਤੇ ਸਭ ਤੋਂ ਹਾਈਐਸਟ ਰੈਂਕ ਨੇ ਜੋ ਕਿ NYPD ਵੈਰੀ ਨਾਈਸ ਤੇ ਜਦ ਤੁਸੀਂ ਇੱਥੇ ਪੁਲਿਸ ਸਰਵਿਸ ਜੁਆਇਨ ਕਰਦੇ ਹੋ 5 ਬਰੋਜ਼ ਵਿੱਚ ਹੀ ਤੁਹਾਡੀ ਪਲੇਸਮੈਂਟ ਹੁੰਦੀ ਹੈ ਜਾਂ ਕਿਧਰੇ ਹੋਰ ਵੀ ਹੋ ਸਕਦੀ ਹੈ ਹਾਂਜੀ ਕੱਲੀ ਜੋ ਕਿ NYPD ਕੱਲੀ ਕਵਰ 5 ਬਰੋਜ਼ ਕਰਦੀ ਹੈ ਲੇਕਿਨ ਮੈਂ ਪਹਿਲਾਂ ਵੀ ਕਿਹਾ ਸੀ ਤੁਸੀਂ ਟ੍ਰਾਂਜ਼ਿਟ 'ਚ ਵੀ ਜਾ ਸਕਦੇ ਆ ਤੇ ਤੁਸੀਂ ਹਾਊਸਿੰਗ ਵਿੱਚ ਵੀ ਜਾ ਸਕਦੇ ਆ ਲੇਕਿਨ ਸ਼ੁਰੂਆਤ ਹਮੇਸ਼ਾ ਤੋਂ 5 ਬਰੋਜ਼ ਕਿਤੇ ਵੀ ਹੋ ਸਕਦੀ ਹੈ ਅੱਛਾ ਜਿਹੜੇ ਤੁਸੀਂ ਨਾਨ ਯੂਨੀਫਾਰਮਡ ਉਹ ਦੱਸ ਰਹੇ ਸੀਗੇ ਉਸ ਦੇ ਵਿੱਚ ਕੀ ਰੈਂਕਸ ਹੁੰਦੇ ਨੇ ਤੇ ਕਿੱਥੇ ਤੱਕ ਜਾਂਦੇ ਉਹਦੇ ਵਿੱਚ ਰੈਂਕ ਹੁੰਦੇ ਜਿੱਦਾਂ ਤੁਸੀਂ ਜਿਹੜੇ ਨਾਨ ਰੈਂਕ ਨੇ ਉਹਦੇ ਵਿੱਚ ਤੁਸੀਂ ਸ਼ੁਰੂ ਕਰਦੇ ਤੁਸੀਂ ਕਿਸੇ ਵੀ ਲੈ ਸਕਦੇ ਜੌਬ ਲੈ ਸਕਦੇ ਨੇ ਪਰ ਜਿੱਦਾਂ ਉਹਦੇ ਵਿੱਚ ਜਿਹੜੀਆਂ ਵੱਖਰੀਆਂ ਜੌਬਾਂ ਹੈਗੀਆਂ ਨੇ ਇੱਕ ਹੈਗੀ ਆ 911 ਜੋ ਤੁਸੀਂ 911 ਕਾਲ ਕਰਦੇ ਨੇ ਠੀਕ ਹੈ ਜੀ ਜਿਹੜੇ ਫੋਨ ਚੱਕਦੇ ਨੇ ਠੀਕ ਹੈ ਜੀ ਉਹਨਾਂ ਨੂੰ ਕਹਿੰਦੇ ਆ ਪੁਲਿਸ ਕਮਿਊਨੀਕੇਸ਼ਨਸ ਰਾਈਟ ਠੀਕ ਹੈ ਜੀ ਸੋ ਉਹਦੀ ਜੌਬ ਹੈਗੀ ਆ ਜੀ ਉਹ ਸਿਵਿਲੀਅਨ ਜੌਬ ਆ ਤੁਸੀਂ ਉਹਦੀ ਅਪਲਾਈ ਕਰ ਸਕਦੇ ਨੇ ਤੁਹਾਨੂੰ ਸਿਰਫ ਉਹਦੇ ਲਈ ਜਿੱਦਾਂ ਹਾਈ ਸਕੂਲ ਡਿਪਲੋਮਾ ਚਾਹੀਦਾ ਆ ਅੱਛਾ ਵੈਰੀ ਨਾਈਸ ਦੈਟਸ ਆਲ ਯੂ ਨੀਡ ਐਂਡ ਯੂ ਡੂ ਹੈਵ ਟੂ ਪੇਜ਼ ਵਗੈਰਾ ਸਭ ਬੈਨੀਫਿਟਸ ਉਹਦੇ ਸਾਰੇ ਪੇਜ਼ ਹੁੰਦੀਆਂ ਨੇ ਹਾਂਜੀ ਉਹਦੀ ਪੇ ਸ਼ੁਰੂ ਹੁੰਦੀ ਆ ਜਿੱਦਾਂ $40,000 ਤੋਂ ਓਕੇ ਜੀ ਐਂਡ ਦੈਨ ਇਟ ਗੋਸ ਅਪ ਟੂ 55 or 60 ਓਕੇ ਰਾਈਟ ਤਾਂ ਜਿੱਦਾਂ ਇੱਕ ਉਹ ਜੌਬ ਹੋ ਗਈ ਦੂਜੀ ਜਿਹੜੀ ਜੌਬ ਨੇ ਜਿਹਦੇ ਸਕੂਲ ਸੇਫਟੀ ਏਜੰਟ ਬਣਨਾ ਆ ਉਹ ਸਕੂਲ ਦੇ ਅੰਦਰ ਕੰਮ ਕਰਦੇ ਨੇ ਤਾਂ ਉਹਨਾਂ ਦੀ ਜੌਬ ਵੀ ਇਦਾਂ ਹੀ ਆ ਉਹਨਾਂ ਨੂੰ ਸਿਰਫ 21 years
you have to be 21 years to be old, and you only need high school diploma or GED ਠੀਕ ਹੈ for that job too. ਠੀਕ ਹੈ ਜੀ And ਉਹਨਾਂ ਦੀ ਸੈਲਰੀ ਸ਼ੁਰੂ ਹੁੰਦੀ ਆ around 32,000 Okay. and it goes up. And ਉਹਨਾਂ ਦੇ ਜੋ ਲੈਵਲ ਹੁੰਦੇ ਨੇ ਜਿੱਦਾਂ ਤੁਸੀਂ ਦੱਸਿਆ ਕਿ ਤੁਸੀਂ ਸੁਪਰਵਾਈਜ਼ਰ ਬਣ ਸਕਦੇ ਆ ਉਹਦੇ ਵਿੱਚ, ਉਹਨਾਂ ਤੁਹਾਡੀ ਤਰੱਕੀ ਹੁੰਦੀ ਆ, ਨਾਲ ਤੁਹਾਨੂੰ ਉਹਦੇ ਵਿੱਚ ਸੈਲਰੀ ਵੀ ਵੱਧ ਮਿਲਦੀ ਆ। ਤੇ ਉਹ ਕਦੇ ਵੀ ਕੋਈ ਐਗਜ਼ਾਮ ਦੇ ਕੇ ਐਗਜ਼ਾਮ ਹਾਂਜੀ ਉਹਦੇ ਐਗਜ਼ਾਮ ਖੋਲਦੇ ਨੇ ਸਰਵਿਸ ਵਿੱਚ ਆ ਸਕਦੇ ਆ ਸਕਦੇ ਹਾਂਜੀ ਇਹ ਵੀ ਆਪਸ਼ਨ ਹੈ ਕਿ ਤੁਸੀਂ ਮੰਨ ਲਓ ਕਿ ਤੁਸੀਂ ਸ਼ੁਰੂ ਕੀਤਾ ਸਕੂਲ ਸੇਫਟੀ ਪਰ ਤੁਸੀਂ NYPD ਦਾ ਯੂਨੀਫਾਰਮ ਐਗਜ਼ਾਮ ਲੈ ਲਿਆ ਆ, ਠੀਕ ਹੈ, ਤੁਸੀਂ ਜਦੋਂ ਆਊਗਾ ਪਰ ਜਦ ਮੰਨ ਲਓ ਤੁਸੀਂ ਜਿਹੜਾ ਸਕੂਲ ਸੇਫਟੀ ਆ ਜਾਂ ਸਕੂਲ ਕ੍ਰਾਸਿੰਗ ਗਾਰਡ ਆ ਜਾਂ ਪੁਲਿਸ ਕਮਿਊਨੀਕੇਸ਼ਨ ਆ, ਤੁਸੀਂ 2 4 5 ਸਾਲ ਜੌਬ ਕੀਤੀ ਆ, ਉਹ ਤੁਹਾਡੀ ਕਾਊਂਟ ਹੋ ਜੂਗੀ, ਠੀਕ ਹੈ, ਜਿਹੜੀ ਇਹਦੇ ਵਿੱਚ, ਠੀਕ ਹੈ ਜੀ। ਬਾਕੀ ਫਿਰ ਸਕੂਲ ਕ੍ਰਾਸਿੰਗ ਗਾਰਡ ਨੇ ਬਹੁਤ ਵਧੀਆ ਜੌਬ ਆ, ਜਿਹੜੀਆਂ ਆਪਣੇ ਲੇਡੀਜ਼ ਲਈ ਬਹੁਤ ਵਧੀਆ ਜੌਬ ਆਪਣੇ ਘਰੇ ਕਿ ਉਹ ਤੁਸੀਂ ਪਾਰਟ ਟਾਈਮ ਕੰਮ ਕਰ ਸਕਦੇ ਆ ਜਾਂ ਫੁੱਲ ਟਾਈਮ। ਸੋ ਤੁਸੀਂ ਸਵੇਰੇ ਜਦੋਂ ਸਕੂਲ ਸ਼ੁਰੂ ਹੁੰਦਾ ਆ ਤਾਂ ਬੱਚਿਆਂ ਨੂੰ ਸਟਰੀਟਸ ਕ੍ਰਾਸ ਕਰਾਉਣੀਆਂ ਨੇ ਜੀ, ਉਹ ਤੋਂ ਬਾਅਦ ਤੁਹਾਡੇ ਕੋਲ ਆਫਟਰਨੂਨ ਵਿਹਲੀ ਆ ਜੀ ਜੀ, ਫਿਰ ਜਦੋਂ ਸਕੂਲ ਖਤਮ ਹੋਣਾ ਆ ਤੁਸੀਂ ਫਿਰ ਆਪਣੀ ਆ ਕੇ ਜੌਬ ਸ਼ੁਰੂ ਕਰ ਲੈਣੀ ਆ, ਉਸੇ ਟਾਈਮ ਇਹ ਜੌਬ ਹੈਗੀ, ਹਾਂਜੀ ਹਾਂ ਇਦਾਂ ਦੀ ਜੌਬ ਆ, ਤੁਸੀਂ ਦੁਪਹਿਰ ਨੂੰ ਤੁਸੀਂ ਘਰੇ ਜਾ ਸਕਦੇ ਆ, ਜੋ ਮਰਜ਼ੀ ਕਰ ਸਕਦੇ ਆ, ਐਂਡ ਇਟਸ ਅ ਗੁੱਡ ਸੈਲਰੀ। ਉਸ ਤੋਂ ਬਾਅਦ ਆਪਣੀ ਹੈਗੀ ਆ ਜੀ ਵਲੰਟੀਅਰ, ਜੇ ਤੁਸੀਂ ਕਰਨਾ ਚਾਹੁੰਦੇ ਜੇ ਤਾਂ ਐਗਜ਼ਿਲਰੀ ਪੁਲਿਸ ਹੈਗੀ ਆ, ਉਹਨਾਂ ਨੂੰ ਕੋਈ ਸੈਲਰੀ ਨਹੀਂ ਮਿਲਦੀ ਪਰ ਐਜ਼ ਇਟਸ ਲਾਈਕ ਆਈਸ ਐਂਡ ਈਅਰਸ ਆਫ ਦ ਡਿਪਾਰਟਮੈਂਟ, ਜਿੱਦਾਂ ਤੁਸੀਂ ਉਹਨੂੰ ਤਾਂ ਉਹ ਤੁਸੀਂ ਜੇ ਦੇਖਣਾ ਚਾਹੁੰਦੇ ਕਿ NYPD ਕਿੱਦਾਂ ਆ, ਤੁਸੀਂ ਯੰਗ ਆ ਜਾਂ ਐਨੀ ਏਜ, ਤੁਸੀਂ ਡਿਪਾਰਟਮੈਂਟ ਨੂੰ ਜੁਆਇਨ ਕਰਨਾ ਚਾਹੁੰਦੇ ਜੇ, ਤੁਸੀਂ ਵਲੰਟੀਅਰ ਕਰ ਸਕਦੇ ਨੇ, ਬਕਾਇਦਾ ਉਹਨਾਂ ਨੂੰ ਯੂਨੀਫਾਰਮ ਮਿਲਦੀ ਆ, ਤਾਂ ਤੁਸੀਂ ਪਟੀਸ਼ਨ ਜਾ ਕੇ ਦੇਖਦੇ ਕਿੱਦਾਂ ਜੌਬ ਹੁੰਦੀ ਆ, ਐਂਡ ਇਫ ਯੂ ਲਾਈਕ ਇਟ ਤੁਸੀਂ ਨਾਲ ਐਗਜ਼ਾਮ ਦੇ ਸਕਦੇ ਆ, ਤਾਂ ਤੁਸੀਂ ਬਾਅਦ ਚ ਪਰਸਿਊ ਕਰ ਸਕਦੇ ਆ ਉਹ ਡਿਪਾਰਟਮੈਂਟ, ਠੀਕ ਹੈ। ਬਾਕੀ ਜਦ ਤੁਹਾਨੂੰ ਦੱਸਿਆ ਗੁਰਵਿੰਦਰ ਨੇ ਜਿਹੜੇ ਰੈਂਕ ਹੁੰਦੇ ਨੇ ਉਹਨਾਂ ਨਾਲ ਸੈਲਰੀ ਵੀ ਬਹੁਤ ਵਧੀਆ ਵੱਧਦੀ ਆ, ਸੋ ਐਵਰੀ ਪ੍ਰਮੋਸ਼ਨ ਯੂ ਗੈਟ ਅ ਰੀਲੀ ਗੁੱਡ ਸੈਲਰੀ। ਜਿਹੜੇ ਯੂਨੀਫਾਰਮ ਰੈਂਕਸ ਹਨ ਉਹਨਾਂ ਦੀ ਸੈਲਰੀ ਕਿੱਥੋਂ ਸ਼ੁਰੂ ਹੁੰਦੀ? ਸੈਲਰੀ ਜੀ ਜਿਹੜੀ NYPD ਦੀ ਆ ਉਹ ਸ਼ੁਰੂ ਹੁੰਦੀ ਹੈ ਇਸ ਵੇਲੇ 42 ਤੋਂ, ਬਟ ਐਵਰੀ ਈਅਰ ਇਟ ਗੋਸ ਅਪ ਐਂਡ 5 ਸਾਲ ਬਾਅਦ ਤੁਹਾਡੀ ਟਾਪ ਸੈਲਰੀ ਹੋ ਜਾਂਦੀ ਆ ਵਿਚ ਇਜ਼ $85,000 ਅ ਈਅਰ, ਪਰ ਉਹਦੇ ਨਾਲ ਤੁਹਾਨੂੰ ਓਵਰਟਾਈਮ ਮਿਲ ਸਕਦਾ ਆ, ਸੋ ਯੂ ਕੈਨ ਈਜ਼ਲੀ ਮੇਕ $90,000-$100,000 ਈਜ਼ਲੀ। Sergeant ਦੀ it starts from anywhere from 109,000 to 140. It depends. Overtime ਬਹੁਤ ਮਿਲਦਾ, so you can do that. Lieutenant ਦੀ anywhere from 140 to you can go up to 170. These are very good salaries. So these are good salaries and ਕਹਿੰਦੇ ਕਿ benefits ਬੜੇ ਅੱਛੇ ਹੁੰਦੇ। Benefits you get vacation days, paid vacation days. You get, as I said, you get your Medicare, dental, every pension, and it's not only you. As a police officer, any rank you have, your family gets those benefits too with you. So. I think it's a really good career option from all points of view. ਗੁਰਵਿੰਦਰ ਜੀ, ਸਾਨੂੰ ਤੁਸੀਂ ਇਸ ਸਿੱਖ ਆਫੀਸਰਸ ਐਸੋਸੀਏਸ਼ਨ ਬਾਰੇ ਕੁਝ ਦੱਸੋ। ਸੋ ਅਸੀਂ 2016 ਵਿੱਚ ਤੁਹਾਨੂੰ ਦੱਸਿਆ ਪਹਿਲਾਂ ਵੀ ਅਸੀਂ ਕੁਝ ਇਕੱਠੇ ਹੋ ਕੇ ਅਸੀਂ ਡਿਸਾਈਡ ਕੀਤਾ ਕਿ ਕਿਸੇ ਤਰ੍ਹਾਂ ਆਪਣੇ ਰਿਲੀਜਨ ਨੂੰ ਦੁਨੀਆ ਦੀ ਸਭ ਤੋਂ ਬੜੀ ਪੁਲਿਸ ਡਿਪਾਰਟਮੈਂਟ 'ਚ ਰਿਪਰੈਜ਼ੈਂਟ ਕਰੀਏ। ਸੋ ਕਿਉਂਕਿ ਅਗਰ ਤੁਸੀਂ NYPD 'ਚ ਉਸ ਟਾਈਮ ਹੁਣ ਆਪਣੇ ਸਾਡੇ ਮੁਸਲਿਮ ਆਫਸਰ ਸੁਸਾਇਟੀ ਵੀ ਹੈ, ਸ਼ਾਰਮਨ ਸੁਸਾਇਟੀ ਹੈ ਜੋ ਕਿ ਜੂਇਸ਼ ਨੂੰ ਰਿਪਰੈਜ਼ੈਂਟ ਕਰਦੀ ਹੈ, ਹੋਲੀ ਨੇਮ ਕਰਦੀ ਹੈ, ਜੋ ਕ੍ਰਿਸਚਨਸ ਨੂੰ, ਲੇਕਿਨ ਆਪਣੇ ਸਿੱਖੀ ਬਾਰੇ ਕੁਛ ਹੈ ਨਹੀਂ ਸੀ, ਅਤੇ ਆਪਣੇ ਕਮਿਊਨਿਟੀ ਵੀ ਇੰਨਾ ਪਤਾ ਨਹੀਂ ਸੀ NYPD ਬਾਰੇ ਕਿ NYPD ਕੀ ਹੈ। ਸੋ ਅਸੀਂ ਡਿਸਾਈਡ ਕੀਤਾ ਕਿ ਕਿਸੇ ਤਰ੍ਹਾਂ ਆਪਣੀ ਸਿੱਖੀ ਨੂੰ ਜੀ ਇਸ ਡਿਪਾਰਟਮੈਂਟ 'ਚ ਪ੍ਰਮੋਟ ਕਰੀਏ, ਅਤੇ ਕਿਸੇ ਤਰ੍ਹਾਂ ਪੱਗ ਨੂੰ, ਦਸਤਾਰ ਨੂੰ ਅਤੇ ਦਾੜੀ ਨੂੰ ਅਸੀਂ ਫੋਰਫਰੰਟ 'ਤੇ ਲਿਆਈਏ ਅਤੇ ਦੱਸੀਏ ਕਿ ਸਾਡੀ ਆਪਣੀ ਦਸਤਾਰ ਕੀ, ਆਪਣੀ ਦਾੜੀ ਕੀ ਹੈ, ਕਿ ਇਹ ਅਪਰੂਵ ਕਰ ਸਕਣਾ, ਹੈ ਨਾ। ਸੋ ਇਹ ਸਾਡਾ ਪਹਿਲਾ ਗੋਲ ਸੀ, ਅਤੇ ਉੱਪਰੋਂ ਸੈਕੰਡ ਸੀ ਆਪਣੇ ਯੂਥ ਨੂੰ ਐਜੂਕੇਟ ਕਰਨਾ। ਇਹ ਬਹੁਤ ਇੰਪੋਰਟੈਂਟ ਗੱਲ ਹੈ ਕਿ ਆਪਣੇ ਜਿਹੜਾ ਯੂਥ ਹੈ ਉਹਨੂੰ ਸਹੀ ਡਾਇਰੈਕਸ਼ਨ 'ਤੇ ਲੈ ਕੇ ਜਾਈਏ ਜੀ, ਕਿਉਂਕਿ ਆਪਣੇ ਥਰੂ ਆਰ ਲਾਈਫ ਬਹੁਤ ਆਪਣੀ ਆਪਰਚੁਨਿਟੀਜ਼ ਮਿਲਦੀਆਂ, ਅਤੇ ਆਪਾਂ ਨੂੰ ਕੋਈ ਆਪਾਂ ਨੂੰ ਉਹ ਵੀ ਮਿਲਦੀ ਜਿਹੜੀ ਆਪਾਂ ਨੂੰ ਸਾਈਡ 'ਤੇ ਕਰ ਸਕਦੀ ਹੈ ਨਾ ਆਪਣਾ, ਪਰ ਆਪਾਂ ਗਾਈਡ ਕਰਨਾ ਚਾਹੁੰਦੇ ਆਪਣੀ ਕਮਿਊਨਿਟੀ ਕਿ ਸਿੱਧਾ ਦੇਖੀਏ ਕਿ ਆਪਣੇ ਸਹੀ ਰਸਤੇ 'ਤੇ ਜਾਈਏ। ਸੋ ਇਹ ਵੀ ਅਸੀਂ ਆਪਣੇ ਯੂਥ ਨਾਲ ਇਵੈਂਟ ਵੀ ਕਰਦੇ ਹਾਂ। ਅਸੀਂ ਆਪਣੇ ਹੁਣ ਗੁਰਦੁਆਰਿਆਂ 'ਚ ਵੀ ਜਾਂਦੇ ਹਾਂ, ਅਤੇ ਉੱਥੇ ਲੋਕ ਆਪਣੇ ਯੰਗਸਟਰ ਪੁੱਛਦੇ ਨੇ ਕਿ ਅਸੀਂ ਕਿੱਦਾਂ ਜੁਆਇਨ ਕਰ ਸਕਦੇ ਹਾਂ, ਆਹ ਕਰ ਸਕਦੇ ਹਾਂ। ਲੇਕਿਨ ਬਹੁਤ ਇੰਪੋਰਟੈਂਟ ਗੱਲ ਹੈ ਕਿ ਆਪਣੀ ਸਿੱਖੀ ਨੂੰ ਆਪਾਂ ਪਬਲਿਕ ਸਰਵਿਸ ਵਿੱਚ ਵੀ ਰਿਪਰੈਜ਼ੈਂਟ ਕਰੀਏ, ਕਿਉਂਕਿ ਹੁਣ ਆਪਾਂ ਚਲੋ ਸਾਰਿਆਂ ਦੀ ਖੁਆਇਸ਼ ਹੁੰਦੀ ਕਿ ਆਪਣੇ ਸਾਡੇ ਡਾਕਟਰ ਬਣਨ, ਇੰਜੀਨੀਅਰ ਬਣਨ, ਲਾਇਰਸ ਬਣਨ, ਲੇਕਿਨ ਇਹ ਵੀ ਇੱਕ ਬਹੁਤ ਫੀਲਡ ਇਹ ਹੈ, ਅੱਛਾ प्रोफेशन है, बड़ा वेल पेइंग प्रोफेशन है, बड़ा रिस्पैक्टेबल प्रोफेशन है, और ये ਜਿਹੜੀ ਤੁਹਾਡੀ ਆਰਗੇਨਾਈਜੇਸ਼ਨ ਕੰਮ ਕਰ ਰਹੀ ਹੈ, ਇਹ ਤੁਸੀਂ ਸਾਡੇ ਜਿਹੜਾ ਯੂਥ ਹੈ, ਤੁਸੀਂ ਦੱਸਿਆ ਕਿ ਤੁਸੀਂ ਗੁਰਦੁਆਰੇ ਵੀ ਜਾਂਦੇ ਹੋ, ਉਹ ਵੱਧ ਤੋਂ ਵੱਧ ਉਹਨਾਂ ਨੂੰ ਪਤਾ ਚੱਲ ਸਕੇ ਕਿ ਇਹਦਾ ਪ੍ਰੋਸੈਸ ਕੀ ਹੈ, ਔਰ ਐਜ਼ ਅ ਕਰੀਅਰ ਆਪਸ਼ਨ
ਇਸ ਦੀ ਕਰਕੇ ਕੋਈ ਐਸੀ ਕੋਈ ਵੈਬਸਾਈਟ ਕੋਈ ਐਸੀ ਉਹ ਹੈਗੀ ਹੈ ਜਿੱਥੇ ਦੇ ਕੈਨ ਰੀਚ ਆਊਟ ਟੂ ਯੂ? Yeah, I mean, ਸਾਡੇ sikhofficers.org ਸਾਡੀ ਵੈਬਸਾਈਟ ਹੈ, ਲੇਕਿਨ majority of ਸਾਡੇ ਆਉਂਦੇ ਆ Facebook ਤੇ Sikh Officers Association, ਤੇ ਸਾਨੂੰ ਫਾਲੋ ਕਰਕੇ ਕੋਈ ਵੀ ਕੁਐਸਚਨ ਹੈ ਤੁਹਾਡਾ ਤੁਸੀਂ ਸਾਨੂੰ ਡਿਸਕਸ ਕਰ ਸਕਦੇ ਆ, ਕਿਉਂਕਿ ਨਵੰਬਰ ਵਿੱਚ ਦੁਬਾਰਾ NYPD ਐਗਜ਼ਾਮ ਖੋਲ ਰਹੀ ਹੈ ਪੁਲਿਸ ਆਫਸਰ ਦਾ। ਬਹੁਤ ਇੰਪੋਰਟੈਂਟ ਹੈ ਕਿ ਆਪਣੇ ਸਾਰੇ ਹੀ ਉਸ ਜਿਨ ਬਾਅਦ ਚੋਂ ਬਾਅਦ ਜਾ ਕੇ ਆਪਣੇ ਟੈਸਟ ਦੇਣ, ਕਿਉਂਕਿ ਐਗਜ਼ਾਮ ਹਰ ਸਾਲ ਨਹੀਂ ਹੁੰਦਾ? ਹਰ ਸਾਲ ਨਹੀਂ ਹੁੰਦਾ, ਇਹ ਓਪਨ ਕਰਦੇ ਨੇ ਤੇ ਹੁਣ ਨਵੰਬਰ 'ਚ ਓਪਨ ਹੋ ਰਿਹਾ ਦੁਬਾਰਾ। ਤੇ ਇਹਦੀ ਫਾਈਲਿੰਗ ਪੀਰੀਅਡ ਆਈ ਥਿੰਕ ਅਕਤੂਬਰ 'ਚ ਆਵੇਗੀ, ਤੇ ਉਸ ਨੂੰ ਫਾਈਲ ਕਰਕੇ ਤੁਸੀਂ ਨਵੰਬਰ 'ਚ ਟੈਸਟ ਦੇ ਸਕਦੇ ਆ। ਤੇ ਕਿਉਂਕਿ ਹੁਣ ਇਹਦਾ ਅਗਰ ਤੁਹਾਡੇ ਸਕੋਰ ਵਧੀਆ ਆਣ ਵਿਦਿਨ ਅ ਈਅਰ ਯੂ ਕੈਨ ਗੈਟ ਹਾਇਰਡ। ਕੋਈ ਮਿਨੀਮਮ ਏਜ ਹੈਗੀ ਹੈ? 21 is the age. 21 is the 20 age is to get hired. and To start the process, you could be 17. ਕੋਈ ਮੈਕਸਿਮਮ ਏਜ? 34. 34 unless you have a military background, then you can extend. Okay. ਤੇ ਸਾਡੇ ਜਿਹੜੇ ਯੂਥ who are between the age of 17 and 34 ਉਹ ਇਸ ਗੱਲ ਨੂੰ ਕਲੋਜ਼ਲੀ ਸੁਣਨ। ਨਵੰਬਰ 2019 ਵਿੱਚ ਇਹ ਐਗਜ਼ਾਮ ਹੋ ਰਿਹਾ ਹੈ, ਇਹ ਹਰ ਸਾਲ ਨਹੀਂ ਹੁੰਦਾ। ਇਹ ਇੱਕ ਬੜੀ ਅੱਛੀ ਓਪਰਚੁਨਿਟੀ ਹੈ ਉਹਨਾਂ ਵਾਸਤੇ। ਯੂ ਵਾਂਟ ਮੋਰ ਇਨਫੋਰਮੇਸ਼ਨ, ਪਲੀਜ਼ ਰੀਚ ਆਊਟ ਟੂ ਦ ਸਿੱਖ ਆਫਿਸਰਸ ਐਸੋਸੀਏਸ਼ਨ, ਔਰ ਤੁਸੀਂ ਆਪਣੇ ਜਿਹੜਾ ਲੋਕਲ ਚੈਪਟਰਸ ਦੇ ਜਿੱਥੇ ਵੀ ਕੋਈ ਵੀ ਪੁਲਿਸ ਦੀ ਇਸਟੈਬਲਿਸ਼ਮੈਂਟ ਹੈਗੀ ਹੈ ਉਹਨਾਂ ਕੋਲ ਤੁਸੀਂ ਰੀਚ ਆਊਟ ਕਰ ਸਕਦੇ ਹੋ। ਐਂਡ at least look at it as a career option, इसनू explore करो। एक बड़ा ही respectable and well paying profession है असी। and मैं एक चीज़ तोड़े तू सुनना चाहूँगा, do you say that this career is open as much to women, to our girls as to our boys? Absolutely, it is as open as to anybody, doesn't matter. So we have a lot of females, new Punjabi girls ਜਿਹੜੀਆਂ ਆ ਰਹੀਆਂ ਨੇ। We have actually one in the academy right now, and as you said, there's a lieutenant, and a couple of police officers. So ਅੱਗੇ ਵੀ ਅਸੀਂ ਬਹੁਤ ਕੋਸ਼ਿਸ਼ ਕਰ ਰਹੇ ਹਾਂ ਕਿ ਜਿਹੜੇ ਆਪਣੇ ਫੀਮੇਲਸ ਨੇ ਵੀ ਨੇ ਉਹ ਵੀ ਇਹ ਟੈਸਟ ਲੈਣ ਤੇ ਇਸ ਕਰੀਅਰ ਦਾ ਫਾਇਦਾ ਮਾਣ ਸਕਣ। ਇਟਸ ਅ ਰੀਲੀ ਗੁੱਡ ਕਰੀਅਰ। ਸੋ ਹੈਗੀਆਂ ਮੈਨੇ ਬਹੁਤ ਜ਼ਿਆਦਾ ਨੇ ਇਸ ਵੇਲੇ ਜਿਨ੍ਹਾਂ ਨੂੰ we don't know, but there are a lot of police officers. We have actually detective NYPD apne police officer female, so there are, and the opportunity is there for them. A lot of opportunities, yes. And we want more and more Sikhs, Punjabis, Indians to join. I mean, and not even here. We are actually promoting this all over United States, and we have officers in Texas, Florida, California who are actually taking this at advantage, and they actually contact us on Facebook ਤੇ। ਸੋ ਜਿਨ੍ਹਾਂ ਦੀਆਂ ਕੋਈ ਪ੍ਰੋਬਲਮ ਹੁੰਦੀ ਆ, ਕੋਈ ਜਿੱਦਾਂ ਪੱਗ ਬੰਨਦੇ ਤੋਂ ਅਜੇ ਡਿਪਾਰਟਮੈਂਟ ਛੋਟੇ ਨੇ ਉਹਨਾਂ ਨੂੰ ਪਤਾ ਨਹੀਂਗਾ, ਸੋ ਦੇ ਐਕਚੁਅਲੀ ਕੰਟੈਕਟ ਅਸ ਕਿ ਹਾਂ ਵੀ ਇਹ ਬੰਦੇ ਨੇ ਪੱਗ ਬੰਨੀ ਆ ਜਾਂ ਵਾਲ ਰੱਖੇ ਤੇ ਇਹਨਾਂ ਦਾ ਕੀ ਪ੍ਰੋਸੀਜਰ ਆ। ਸੋ ਗੁਰਵਿੰਦਰ ਐਕਚੁਅਲੀ ਟਾਕਸ ਟੂ them and tells them ਕਿ ਤੁਸੀਂ ਇੰਨੀ ਪੱਗ ਲੈ ਸਕਦੇ ਆ, ਆਹ ਕਲਰ ਦੀ। we actually provide them ਪੱਗਾਂ ਨਾਲ। ਇਹ ਜਿਹੜੀ ਤੁਹਾਡੀ ਆਰਗੇਨਾਈਜੇਸ਼ਨ ਹੈ ਇਹ ਨੈਸ਼ਨਲ ਆਰਗੇਨਾਈਜੇਸ਼ਨ ਹੈ? ਨੈਸ਼ਨਲ, ਹਾਂਜੀ, ਯੂਨਾਈਟਿਡ ਸਟੇਟਸ। ਹਾਂਜੀ, we help everybody in United States ਜੋ ਕਿ ਪੁਲਿਸ ਅਫਸਰ ਬਣਨਾ ਚਾਹੁੰਦਾ ਹੈ ਕਿਸੇ ਵੀ ਸਟੇਟ 'ਚ, ਕਿਸੇ ਵੀ ਸਿਟੀ 'ਚ, they can reach out to us, and we will do our best talking to their department with their chiefs and get them on the job with pug and dadi. Gurvinder ji, Navdeep ji, ਤੁਹਾਡਾ ਬਹੁਤ ਬਹੁਤ ਸ਼ੁਕਰੀਆ। Thank you so much. And I hope that this has been really helpful. Thank you very much for taking on the time today. Thank you so much for having us. Thank you. The way forward ਵਿੱਚ ਤੁਹਾਡਾ ਫਿਰ ਸਵਾਗਤ ਹੈ। ਅੱਜ ਕੁਝ ਬ੍ਰੇਕਿੰਗ ਨਿਊਜ਼ ਸਾਡੀ ਨੈਸ਼ਨਲ ਪੋਲਿਟਿਕਸ ਵਿੱਚ ਦੋ ਤਿੰਨ ਮੇਜਰ ਹੈਪਨਿੰਗਸ ਹੋਈਆਂ। ਅਸੀਂ ਗੱਲ ਕਰਾਂਗੇ ਆਪਣੇ ਪੋਲੀਟੀਕਲ ਕੋਰਸਪੋਂਡੈਂਟ ਜੈਗ ਰਾਜਪਾਲ ਨਾਲ। ਹਾਈ ਜੈਗ। Hi Harjot. Jack, there are some breaking news today, but ਪਹਿਲਾਂ ਸਾਨੂੰ ਦੱਸੋ ਇਹ ਕੀ ਸਟੇਟਮੈਂਟ ਦਿੱਤੀ ਹੈ ਪ੍ਰੈਜ਼ੀਡੈਂਟ ਟਰੰਪ ਨੇ ਜਿਸ ਦੀ ਵਜ੍ਹਾ ਨਾਲ ਕਾਫੀ ਪੋਲੀਟੀਕਲ ਡਿਸਟਰਬੈਂਸ ਚੱਲ ਰਹੀ ਹੈ ਇਸ ਲਈ ਕੰਟਰੀ ਵਿੱਚ? Yes, Harjot, quite a busy day with news cycle today. Kal rati, Trump in his interview with ABC News, thodi controversy create kar liti unhone. So when ABC News anchor George Stephanopoulos asked him that if a foreign government or a foreign power gives you dirt on a candidate, would he accept that kind of information? President said, quote unquote, I think you might want to listen.
There's nothing wrong with listening. ਉਹਦੇ ਬਾਅਦ, George Stephanopoulos pressed again, and he reminded Trump कि FBI Director Christopher Wray ने warn ਕੀਤਾ ਸੀ ਕਾਫੀ ਸਾਲ ਪਹਿਲੇ कि any such information कोई foreign power किसी ਨੂੰ भी ਦਿੰਦੀ है, whether you're president हो या कोई आम आदमी हो, then that information should be shared with FBI. And Trump said the FBI, quote unquote, the FBI director is wrong. And it's not an interference. They have information. I think I would take it. If I thought there was something wrong, I would maybe go to FBI, but if I thought there was something wrong. So this whole discussion in his interview with George Stephanopoulos last night has created a furor. Democrats saying that this is a blatant tear down of democracy by President Trump. They are demanding that this causes the start of impeachment process, and a lot of Republican people also, they are condemning statement and how Trump approached this topic. We have had some commendation by the Republicans as well. Yeah, Lindsey Graham said that what he said was a mistake, grave mistake. But it's a very strong statement that comes out. I wonder if it's criminal. The law says you cannot accept anything of value from a foreign power, right? For the purposes of election. And whereas money is value, I think an information like this can be seen something of value as well. What do you think? Our current campaign finance law says that, we cannot or nobody can accept, anything of value from a foreign power or a foreign citizen. But the question comes, if political information is being passed on, just like what Trump stated in an example yesterday, is that considered a thing of value? Probably not. And to some extent, there's discussions going in the House of Representatives, and the Democrats, they're trying to pass the Anti-Collision Act, where they want to specifically mention that any exchange of political information also should be considered a thing of value. I would argue कि अगर कोई foreign power ਤੁਹਾਨੂੰ ਕੋਈ ਇਦਾਂ ਦੀ information ਦਿੰਦੀ ਹੈ, it comes with some strings attached, ਉਹ ਤੁਹਾਡੇ ਉੱਪਰ ਕੋਈ ਪਾਵਰ ਐਕਸਰਸਾਈਜ਼ ਕਰਦੇ, ਤੁਹਾਨੂੰ ਉਸ ਦੇ ਅਗੇਂਸਟ ਬਲੈਕਮੇਲ ਕਰ ਸਕਦੇ ਹਨ ਕਿ ਬਈ ਅਸੀਂ ਜਿਹੜੀ ਇਹ ਪਾਵਰ ਤੂੰ ਇਹ ਯੂਜ਼ ਕੀਤੀ ਹੈ ਜਿੱਤਣ ਲਈ, ਇਹ ਅਸੀਂ ਦਿੱਤੀ ਸੀ, ਐਂਡ ਦਿਸ ਇਜ਼ ਅ ਫੇਵਰ ਦੈਟ ਵੀ ਵੁੱਡ ਵਾਂਟ ਅਗੇਂਸਟ ਦੈਟ. Other than that, we have some other breaking news. We hear that Sarah Sanders is leaving the office. Is that true? Yes, Harjot. Sarah Sanders has been the press secretary for Trump for the last year and a half. She decided to step down. President Trump announced today that by month end she would be stepping down. She, as you remember, a lot of readers might remember that she's the second press secretary under Donald Trump. And especially her departure comes, within 2 months after Mueller's report came out, where the report said that she lied to reporters about the circumstances surrounding Director James Comey's ouster. And another news, we hear that the Office of Chief Counsel has recommended the removal of White House counsel Kellyanne Conway. What's going on there? That's correct. That's another very big news that came out today, that the Office of Special Counsel recommended the removal of Kellyanne Conway, who, as we know, she's a senior advisor to President Trump. The immediate response from White House on that was that the Office of Special Counsel should withdraw its recommendation. This is baseless. Henry Kerner, who heads the Office of Special Counsel, he said, that even though this is very unprecedented that, a recommendation like this comes from my office, but he said that so is Kellyanne Conway's behavior as well. It's interesting what happened. The behavior is the violation of the Hatch Act, right?
That's correct, yes. And what Violation exactly of is the Hatch Act? The Hatch Act basically says that anybody, any person who is being paid by the federal government, it limits the political activity of such federal employees. Ji. So they cannot either offer jobs or they cannot be politically involved or be involved in any political organization as such, as long as they are being paid by the federal government. हाँ जी हाँ जी और ਉਹ ਐਜ਼ ਅ ਸੀਨੀਅਰ ਐਡਵਾਈਜ਼ਰ ਸ਼ੀ ਹੋਲਡਸ ਅ ਫੈਡਰਲ ਪੋਜੀਸ਼ਨ ਔਰ ਅਸੀਂ ਵੇਖਿਆ ਉਹ ਪ੍ਰੈਜ਼ੀਡੈਂਟ ਟਰੰਪ ਦੀ ਪੋਲੀਟੀਕਲ ਕੈਂਪੇਨ ਦੀ ਕਿਸਮ ਦੀ ਕਰਦੇ ਰਹੇ ਔਰ ਆਪਣੇ ਜਿਹੜੇ ਡੈਮੋਕ੍ਰੈਟਿਕ ਓਪੋਨੈਂਟਸ ਹਨ ਉਹਨਾਂ ਵਾਸਤੇ ਉਹ ਸਟੇਟਮੈਂਟਸ ਲਗਾਤਾਰ ਦਿੰਦੇ ਰਹੇ ਸੋ I see a clear violation of Hatch Act. I don't know what is there to defend in that. Yeah, that's what Office of Special Counsel has said, that, there's been not one violation, and had it been one or two, they would have given her a pass or just a warning. But, it started with back in 2017, very first, when she was new and Trump had just been elected. She went around, touting for Trump's daughter Ivanka's clothing line. She went on even supporting the Senate election in Alabama, where she supported Roger Moore. Roger Moore. She has made disparaging remarks for Joe Biden's policy, Elizabeth Warren, and the story goes on. So they have cited a pattern of violations. And in another news, the dates for Democratic Party primaries for the presidential election have been declared. Is that right? That's right, Harjot, yes. So we are looking for the first Democratic debate for the primaries to be held in Miami on June 26th and 27th. Interestingly, it's spread over 2 days. Someone may ask why. Because the large array of candidates that we have in our Democratic primaries, so that's why it's been spread across 2 days. So NBC, which is hosting this first debate, they have chosen 20 out of the 23 candidates for this first debate. And the reason for picking the 20 out of 23 is they set a benchmark of 1% polling. So any candidate who was polling at least average of 1% or higher, they were invited for this debate. Anybody below that, they were not. And who are these three candidates that have been left out? The three Democrats who were left out was Montana Governor Steve Bullock, Massachusetts Rep. Seth Moulton, and Florida Mayor Wayne Messon. So this is June 26th and 27th, 2020. Yes. So we look forward to those debates, and the election season is picking up. It's coming in full steam. ਅਸੀਂ ਵੇਖਦੇ ਰਾਂਗੇ, ਅਸੀਂ ਉਹ ਸਾਰੀ ਨਿਊਜ਼ ਤੁਹਾਡੇ ਸਾਹਮਣੇ ਲਿਆਂਦੇ ਰਾਂਗੇ, ਅਸੀਂ ਲੇਟੈਸਟ ਪੋਲੀਟੀਕਲ ਡਿਵੈਲਪਮੈਂਟਸ ਤੁਹਾਡੇ ਨਾਲ ਸ਼ੇਅਰ ਕਰਦੇ ਰਾਂਗੇ। ਤੁਸੀਂ ਵੇਖਦੇ ਰਹੋ ਦ ਵੇ ਫਾਰਵਰਡ। ਥੈਂਕ ਯੂ ਜੈਕ। Thank you, Harjot.